दोस्तों कोरोना वायरस नाल पूरी दुनिया विच उथल पुथल मची हुई है। सारी दुनिया चिंतित है, हर बंदा चिंतित है। साडियां सरकारां कोरोना वायरस की महामारी नाल निजिठण लई यतनशील ने। जदों दा चाइना तो कोरोना वायरस शुरू होया है, उदों तो ही कोरोना वायरस बारे, इहदे इफेक्ट बारे, इहदे फैलण दे ढंगा बारे धारनावां बदलदियां रहियां ने। कदे विश्व सेहत संस्था कहिंदी है कि इह मनुख तों मनुख तक नहीं फैलदा, तो कदे विश्व सेहत संस्था वालों ही कहा जाता है कि यह मनुख तो मनुख तक फैलता है, इस करके भीड़ नहीं होनी चाहिए, डिस्टेंस रखना चाहिए। इन्हां विचारधारावां बारे ते कोरोना वायरस के प्रभावों बारे विचार चर्चा करने लई साडे नाल हाजिर ने डॉक्टर अमर सिंह आजाद, जो कि समय समय समाजिक मुद्दों नूं उठाउंदे रहे ने ते समाजिक समस्यावां बारे उन्हां दे मैडिकल हल्लां बारे चिंतित रहे ने। डॉक्टर साहब ਤੁਹਾਡਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਡਾਕਟਰ ਸਾਹਿਬ, ਸਾਡੇ ਦਰਸ਼ਕਾਂ ਨੂੰ ਪਹਿਲਾਂ ਸਭ ਤੋਂ ਇਹ ਦੱਸੋ ਕਿ ਜਿਹੜਾ ਕੋਰੋਨਾ ਵਾਇਰਸ ਹੈ ਇਹ ਕੀ ਚੀਜ਼ ਹੈ? ਅਮਲ, ਇਹ ਜਿਹੜਾ ਵਾਇਰਸ ਹੁੰਦੇ ਨਾ, ਵਾਇਰਸ ਜਿਹੜੇ ਨੇ ਇਹ ਜੀਵਨ ਦਾ ਹਿੱਸਾ ਹੁੰਦੇ ਆ। ਵਾਇਰਸ ਕੋਈ ਬਾਹਰੋਂ ਨਹੀਂ ਆਉਂਦਾ। ਜਿੱਦਾਂ ਇਹਨਾਂ ਨੇ ਇਹ ਕੀਤਾ ਨਾ ਕਿ ਕੋਈ ਜਿਵੇਂ ਕੋਈ ਕਿਸੇ ਹੋਰ ਧਰਤੀ ਤੋਂ, ਕਿਸੇ ਹੋਰ ਪਲੈਨਟ ਤੋਂ ਕੋਈ ਵਾਇਰਸ ਆ ਗਿਆ ਜਾਂ ਕਿਸੇ ਹੋਰ ਦੇਸ਼ ਤੋਂ ਆ ਰਿਹਾ, ਇੱਦਾਂ ਨਹੀਂ ਹੁੰਦਾ। ਇਹ ਵਾਇਰਸ ਤਾਂ ਸਾਡੇ ਹੋਂਦ ਚ ਮਨੁੱਖ ਦੇ ਹੋਂਦ ਚ ਆਉਣ ਤੋਂ ਲੱਖਾਂ ਕਰੋੜਾਂ ਸਾਲ ਪਹਿਲਾਂ ਹੀ ਸੀਗੇ ਧਰਤੀ ਤੇ, ਤੇ ਇਹ ਸਾਡੇ ਜੀਵਨ ਦਾ ਹਿੱਸਾ ਨੇ। ਇਕੱਲੇ ਜੀਵਨ ਦਾ ਹਿੱਸਾ ਨਹੀਂ ਹੈ, ਇਹ ਜੀਵਨ ਦਾ ਜਿਹੜਾ ਸਾਡੇ ਸਾਰਾ ਸਿਸਟਮ ਹੈ ਉਹਦਾ ਪੂਰਾ ਸਪੋਰਟ ਸਿਸਟਮ ਨੇ, ਉਹਦਾ ਆਧਾਰ ਨੇ, ਚਾਹੇ ਉਹ ਬੈਕਟੀਰੀਆ ਨੇ ਤੇ ਚਾਹੇ ਵਾਇਰਸ ਨੇ। ਜੇ ਉਹ ਆਧਾਰ ਜਿਹੜਾ ਥੱਲੇ ਥੱਲੇ ਬੇਸ ਹੈ ਸਾਰਾ ਥੱਲੇ, ਉਹ ਬੇਸ ਜਿਹੜਾ ਹੈ ਇਹ ਉਹ ਮਾਈਕਰੋਬਸ ਬਣਾਉਂਦੇ ਨੇ, ਮਾਈਕਰੋਬਸ ਕਹਿੰਦੇ ਜਨਰਲੀ, ਮਾਈਕਰੋਬਸ ਅੰਦਰ ਮੁੱਖ ਤੌਰ ਤੇ ਵਾਇਰਸ ਤੇ ਬੈਕਟੀਰੀਆ ਨੇ। ਇਸ ਕਰਕੇ ਇਹ ਜਿਹੜਾ ਆਧਾਰ ਹੈ ਇਹ ਵਾਇਰਸ ਹੁੰਦੀਆਂ ਨੇ ਤੇ ਬੈਕਟੀਰੀਆ ਹੁੰਦੇ ਆ। ਇਹ ਕੋਈ ਫੋਰਨ ਜਾਂ ਵਿਦੇਸ਼ੀ ਚੀਜ਼ ਨਹੀਂ ਹੁੰਦੇ। ਉਹ ਗਾਂ ਅਸੀਂ ਉਹਨੂੰ ਪੜ੍ਹ ਕੇ ਉਹਨੂੰ ਕਰੈਕਟਰਾਈਜ਼ ਕਰਕੇ ਉਹਦੇ ਛਿੱਪੀ ਲਾ ਦਿੰਦੇ ਹਾਂ ਤੇ ਉਹਦੇ ਨਾਲ ਕੋਈ ਬਿਮਾਰੀ ਜੋੜ ਕੇ ਤੇ ਉਹਨੂੰ ਖਾਸ ਢੰਗ ਨਾਲ ਪ੍ਰੋਜੈਕਟ ਕਰਦੇ ਹਾਂ, ਜਾਂ ਉਹ ਕੋਈ ਬਿਮਾਰੀ ਕਰਦੇ ਵੀ ਨੇ ਵਿੱਚ ਨੇ ਵਾਇਰਸ, ਤਾਂ ਉਹ ਗੱਲ ਅਲੱਗ ਹੈ। ਲੇਕਿਨ ਇਹ ਕਹਿਣਾ ਕਿ ਵਾਇਰਸ ਕੋਈ ਕੋਈ ਦੇਖੋ ਤਾਂ ਹੋਰ ਆ ਗਿਆ, ਐਸਾ ਕੁਛ ਨਹੀਂ ਹੁੰਦਾ, ਇੱਦਾਂ ਦਾ ਨਹੀਂ ਹੈ। ਓਕੇ ਡਾਕਟਰ ਸਾਹਿਬ, ਜਿਸ ਤਰ੍ਹਾਂ ਇਹ ਕੋਰੋਨਾ ਵਾਇਰਸ ਨੂੰ ਲੈ ਕੇ ਇਹਨੂੰ ਸਾਰੇ ਦੇਸ਼ਾਂ ਨੇ ਮਹਾਂਮਾਰੀ ਐਲਾਨ ਦਿੱਤਾ ਤੇ ਇਹਨੂੰ ਪੂਰੀ ਦੁਨੀਆ ਦਾ ਜਿਹੜਾ ਦਾਰੋਮਦਾਰ ਹੈ ਠੱਪ ਕਰਕੇ ਰੱਖ ਦਿੱਤਾ ਗਿਆ। ਈਵਨ ਕਿ ਆਮ ਤੌਰ 'ਤੇ ਜਦੋਂ ਵੀ ਕੋਈ ਸਮੱਸਿਆ ਆਉਂਦੀ ਹੈ, ਜਿਹੜੀਆਂ ਏਅਰਲਾਈਨਸ ਨਹੀਂ ਬੰਦ ਹੁੰਦੀਆਂ, ਕੋਈ ਵੀ ਜੇ ਇੱਕ ਦੇਸ਼ 'ਚ ਸਮੱਸਿਆ ਆਉਂਦੀ ਹੈ ਉਸ ਦੇਸ਼ ਦਾ ਸਿਸਟਮ ਬੰਦ ਹੋ ਜਾਂਦਾ ਹੈ, ਰੋਕ ਦਿੱਤਾ ਜਾਂਦਾ, ਪਰ ਏਅਰਲਾਈਨ 'ਚ ਇਹ ਤਾਂ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਇਹ ਇਸ ਵਾਇਰਸ ਨੇ। ਅਤੇ ਹੁਣ ਤੱਕ ਦਾ ਅਨੈਲਿਸਿਸ ਤੁਹਾਡਾ ਕੀ ਕਹਿੰਦਾ ਕਿ ਵਾਕਈ ਇੰਨਾ ਖਤਰਨਾਕ ਹੈ? ਨਿਮਲ ਜੀ, ਪਹਿਲਾਂ ਸ਼ੁਰੂ 'ਚ ਥੋੜ੍ਹਾ ਬਹੁਤਾ ਡਾਊਟ ਸੀਗਾ ਕਿ ਕਿਤੇ ਲੈਬ ਮੇਡ ਵਾਇਰਸ ਨਾ ਹੋਵੇ ਇਹ, ਲੇਕਿਨ ਲਗਭਗ ਸਾਇੰਟਿਸਟਾਂ ਨੇ ਸ਼ੁਰੂ 'ਚ ਹੀ ਇਹਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਸੀਗਾ ਕਿ ਜਿਸ ਢੰਗ ਦੇ ਨਾਲ ਇਹਨੂੰ ਮੈਨੇਜ ਕੀਤਾ ਜਾ ਰਿਹਾ ਇਹ ਬਹੁਤ ਸ਼ੱਕੀ ਹੈ, ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਹੋ ਪਹਿਲਾਂ ਕਦੀ ਨਹੀਂ ਹੋਇਆ, ਤਾਂ ਜਦੋਂ ਹੀ ਇਹ ਵਰਤਾਰਾ ਇਸ ਢੰਗ ਨਾਲ ਡੀਲ ਕੀਤਾ ਗਿਆ ਤਾਂ ਉਦੋਂ ਹੀ ਸ਼ੱਕ ਪੈਣਾ ਸ਼ੁਰੂ ਹੋ ਗਿਆ ਸੀਗਾ ਕਿ ਕਿਤੇ ਨਾ ਕਿਤੇ ਕੋਈ ਗੜਬੜ ਹੈ। ਹੁਣ ਜਿਹੜੀ ਹੈ ਬੜੀ ਕਲੀਅਰ ਹੋ ਚੁੱਕੀ ਹੈ ਗੱਲ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵਾਇਰਸ ਨੇ ਲਾ ਕੇ ਰੱਖਤਾ, ਵਾਇਰਸ ਨੇ ਨਹੀਂ ਲਾ ਕੇ ਰੱਖਤਾ। ਵਾਇਰਸ ਇੱਕ ਐਕਸਕਿਊਜ਼ ਹੈ, ਫਰੰਟਲ ਚੀਜ਼ ਹੈ, ਉਹਦੇ ਪਿੱਛੇ ਪਲੈਨਿੰਗ ਹੈ ਕਿ ਕੁਛ ਜਿਹੜੇ ਕੁਛ ਇੱਕ ਕੁਆਟਰੀ ਬੈਠੀ ਹੈ, ਕੁਛ ਇੱਕ ਜਿਹਨੂੰ ਕਹਿੰਦੇ ਕਲਿੱਕ ਹੈ ਅਮਰੀਕਾ ਦੇ ਅੰਦਰ ਸੁਪਰ ਰਿਚ ਦਾ, ਜਿਹੜੇ ਕਿ ਦੁਨੀਆ ਦੇ ਟੌਪ 1% ਦਾ ਵੀ 1% ਗਾਂ ਰਿਚ ਨੇ, ਜਿਹੜੇ ਕਿ ਪੂਰੀ ਦੁਨੀਆ ਨੂੰ ਇਸ ਵੇਲੇ ਕੰਟਰੋਲ ਕਰ ਰਹੇ ਆ ਆਪਣੇ ਸਰਵਾਏ ਦੇ ਸਿਰ ਤੇ। ਉਹ ਲੋਕਾਂ ਨੇ ਪਲੈਨ ਕਰਕੇ ਕੋਰੋਨਾ ਵਾਇਰਸ ਨੂੰ ਦਾ ਜਿਹੜਾ ਝੂਠ ਹੈ ਇਸ ਵੇਲੇ ਸਪਸ਼ਟ ਹੋ ਚੁੱਕਿਆ ਕਿ ਕੋਰੋਨਾ ਵਾਇਰਸ ਜਿਹੜੀ ਹੈ ਇਹ ਆਮ ਜੀ ਵਾਇਰਸ ਹੈ, ਜਿਵੇਂ ਬਾਕੀ ਵਾਇਰਸ ਪਿਛਲੇ ਸਾਲਾਂ 'ਚ H1N1 ਵਰਗੀਆਂ ਜਾਂ ਹੋਰ ਵਾਇਰਸ ਫਲੂ ਕਰਨ ਵਾਲੀਆਂ, ਫਲੂ ਲਾਈਕ ਇਲਨੈਸ ਕਹਿੰਦੇ ਉਹਨੂੰ, ਫਲੂ ਲਾਈਕ ਇਲਨੈਸ ਜਿਹੜੀਆਂ ਨੇ ਉਹ ਇਨਫਲੂਐਂਜਾ ਲਾਈਕ ਇਲਨੈਸ ਜਿਹੜੀਆਂ ਨੇ ਇਹ ਫੈਲਦੀਆਂ ਰਹੀਆਂ ਨੇ, ਮਨੁੱਖਤਾ ਦੇ ਨਾਲ ਰਹੀਆਂ ਨੇ ਇਹ, ਤੇ ਹਰ ਸਾਲ ਫੈਲਦੀਆਂ ਨੇ, ਹਰ ਸਾਲ ਡੈਥ ਹੁੰਦੀਆਂ ਨੇ। ਉਹੋ ਜਿਹੀ ਇੱਕ ਵਾਇਰਸ ਇਹ ਹੈ, ਕਿਉਂਕਿ ਪਹਿਲਾਂ ਇਹਦਾ ਟੈਸਟ ਨਹੀਂ ਸੀ ਹੁੰਦਾ, ਹੁਣ ਨਵਾਂ ਟੈਸਟ ਹੋ ਗਿਆ ਤੇ ਨਵਾਂ ਬਿੱਲਾ ਆ ਗਿਆ, ਉਹੀ ਇੱਕ ਨਵਾਂ ਹੈ, ਉਸ ਤੋਂ ਇਲਾਵਾ ਕੁਛ ਨਹੀਂ ਹੈ। ਔਰ ਉਸ ਤੋਂ ਬਾਅਦ ਸਾਰਾ ਕੁਛ ਕਲੀਅਰ ਹੋ ਗਿਆ ਕਿ ਕਿਸ ਢੰਗ ਦੇ ਨਾਲ ਅੰਕੜੇ ਬੋਗਸ ਦਿੱਤੇ ਗਏ, ਅੰਕੜੇ ਫੱਜ ਕੀਤੇ ਗਏ, ਕਿਸ ਢੰਗ ਦੇ ਨਾਲ ਜਿਹੜੇ ਮੈਥਡ ਕੰਟਰੋਲ ਦੇ ਦੱਸੇ ਗਏ ਉਹ ਵੀ ਸਾਇੰਟੀਫਿਕਲੀ ਪ੍ਰੂਵਨ ਨਹੀਂ ਹੈ। ਕੋਈ ਵੀ ਕੋਈ ਹਰ ਗੱਲ ਇਹਨਾਂ ਦੀ ਜਿਹੜੀ ਹਰ ਗੱਲ ਜਿਹੜੀ ਝੂਠੀ ਨਿਕਲੀ ਹੈ, ਤੇ ਹਰ ਗੱਲ ਨੂੰ ਝੂਠੀ ਨੂੰ ਹੁਣ ਸਾਇੰਟਿਸਟਾਂ ਨੇ ਵੱਡੇ ਪੱਧਰ ਤੇ, ਦੁਨੀਆ ਦੇ ਪੱਧਰ ਤੇ ਚੈਲੰਜ ਕੀਤਾ, ਔਰ ਇਹਨਾਂ ਕੋਲ ਕੋਈ ਉਸ ਗੱਲ ਦਾ ਜਵਾਬ ਨਹੀਂ ਹੈ ਜੀ। ਪਰ ਡਾਕਟਰ ਸਾਹਿਬ, ਤੁਸੀਂ ਜਿਵੇਂ ਦੱਸਿਆ ਕਿ ਅਮਰੀਕਾ ਦੀ ਪਲੈਨਿੰਗ ਹੋ ਸਕਦੀ ਹੈ, ਅਮਰੀਕਾ ਦੁਨੀਆ ਦੀ ਇੱਕ ਵਰਲਡ ਪਾਵਰ ਹੈ, ਤੇ ਪਰ ਇਹ ਜਿਹੜਾ ਵਾਇਰਸ ਹੈ, ਵਾਇਰਸ ਪੈਦਾ ਚਾਈਨਾ 'ਚ ਹੋਇਆ, ਤੇ ਚਾਈਨਾ ਤੇ ਜਿਹੜੇ ਅਮਰੀਕਾ ਦੀਆਂ ਆਪਸ ਵਿੱਚ ਨੀਤੀਆਂ ਨਾ ਉਹਨਾਂ ਦੀ ਵਿਚਾਰਧਾਰਾ ਬਿਲਕੁਲ ਮੇਲ ਨਹੀਂ ਖਾਂਦੀ। ਨਹੀਂ ਨਹੀਂ, ਇੱਦਾਂ ਨਹੀਂ ਹੈ, ਇੱਦਾਂ ਨਹੀਂ ਹੈ। ਪਹਿਲੀ ਗੱਲ ਤਾਂ ਵਾਇਰਸ ਅਮਰੀਕਾ 'ਚ ਚਾਈਨਾ 'ਚ ਪੈਦਾ ਹੋਇਆ, ਜਿਹੜੀ ਵੁਹਾਨ ਦੀ ਲੈਬ ਹੈ
ਜਿਹਦੇ 'ਚ ਉਹ ਵਾਇਰਸ ਲੀਕ ਹੋਇਆ ਜਾਂ ਲੀਕ ਕੀਤਾ ਗਿਆ ਜਾਂ ਕੁਛ ਵੀ ਕੀਤਾ ਗਿਆ, ਉਹ ਵਾਇਰਸ ਡਾਇਰੈਕਟਲੀ ਅਮਰੀਕਾ ਦੀ ਸਪੌਂਸਰਡ ਹੈ, ਬਿਲ ਗੇਟਸ ਦੀ ਫੰਡਡ ਹੈ, WHO ਦੀ ਫੰਡਡ ਹੈ। ਉਹ ਕੋਈ ਚਾਈਨਾ 'ਚ ਲੋਕੇਟਡ ਜ਼ਰੂਰ ਹੈ ਲੇਕਿਨ ਚਾਈਨਾ ਦੀ ਲੈਬੋਰਟਰੀ ਵੈਸਾ ਕੁਛ ਨਹੀਂ ਹੈ, ਉਹ ਲੈਬੋਰਟਰੀ WHO ਸਪੋਰਟਡ ਔਰ ਬਿਲ ਗੇਟਸ ਦੀ ਔਰ ਪੂਰੀ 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 ਸਪੋਰਟ ਨਾਲ ਚੱਲਦੀ ਹੈ। ਉਹਦੇ ਅੰਦਰ ਰਿਸਰਚ ਹੋ ਰਹੀ ਸੀ ਇਸੇ ਵਾਇਰਸ ਦੇ ਉੱਪਰ, ਇਸ ਵਾਇਰਸ ਦੇ ਫੈਲਣ ਤੋਂ ਪਹਿਲਾਂ 4 ਸਾਲ ਪਹਿਲਾਂ ਰਿਸਰਚ ਹੋ ਰਹੀ ਸੀ ਕਾਹਦੇ ਵਾਸਤੇ, ਵੈਕਸੀਨ ਬਣਾਉਣ ਲਈ, ਵਾਇਰਸ ਦੇ ਫੈਲਣ ਤੋਂ ਪਹਿਲਾਂ ਰਿਸਰਚ ਹੋ ਰਹੀ ਸੀ। ਇਹ ਗੱਲ ਹੁਣ ਸਪਸ਼ਟ ਹੋ ਚੁੱਕੀ ਹੈ ਕਿ ਇਹ ਜਿਹੜੀ ਚਾਈਨਾ ਦੇ ਅੰਦਰ, ਦੇਖੋ ਚਾਈਨਾ ਦੇ ਅੰਦਰ ਵੀ ਜਿਸ ਢੰਗ ਨਾਲ ਉਹਨਾਂ ਨੇ ਸਾਰੀ ਗੱਲ ਨੂੰ, ਚਾਈਨਾ ਉਹ ਕੰਟਰੀ ਹੈ ਜਿਹੜਾ ਕਿ ਕਦੀ ਆਪਣੇ ਆਪਣਾ ਢਿੱਡ ਢਿੱਡ ਨਹੀਂ ਖੋਲ ਕੇ ਦਿਖਾਉਂਦਾ, ਉੱਥੇ ਨਾ ਫੇਸਬੁੱਕ ਹੈ ਨਾ ਉੱਥੇ ਵਟਸਐਪ ਹੈ ਨਾ ਉੱਥੇ ਯੂਟਿਊਬ ਹੈ, ਕੁਛ ਨਹੀਂ ਚੱਲਣ ਦਿੰਦੇ ਅਗਲੇ ਆਪਣਾ ਉਹਨਾਂ ਦਾ ਸਿਸਟਮ ਹੈ। ਲੇਕਿਨ ਮੁਹਾਨ ਉਹਨਾਂ ਨੇ ਐਨ ਨੰਗਾ ਢਿੱਡ ਕਰਕੇ ਦਿਖਾਇਆ, ਉੱਥੇ ਬੜਾ ਡਾਊਟ ਕ੍ਰੀਏਟ ਹੋ ਗਿਆ ਸੀਗਾ ਕਿ ਜੇ ਚਾਈਨਾ ਨੰਗਾ ਢਿੱਡ ਕਰਕੇ ਦਿਖਾ ਰਿਹਾ, ਚਾਈਨਾ ਇਹਨਾਂ ਕੰਪਨੀਆਂ ਦੇ ਨਾਲ WHO ਦੇ ਨਾਲ ਮਿਲਿਆ ਹੋਇਆ, ਤੇ ਚਾਈਨਾ ਦੇ ਅੰਦਰ ਕੋਈ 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 ਇਸ ਵੇਲੇ ਕਮਿਊਨਿਸਟ ਪਾਰਟੀ ਦੀ ਜੈਨੂਨ ਕਮਿਊਨਿਸਟ ਪਾਰਟੀ ਦਾ ਰਾਜ ਨਹੀਂ ਹੈਗਾ, ਉੱਥੇ ਪਟਰੀ ਉੱਥੇ ਵੀ ਇੱਕ ਇਲੀਟ ਜਿਹੜਾ ਕਮਿਊਨਿਸਟ ਪਾਰਟੀ ਦੇ ਅੰਦਰ ਬਿਲਿਓਨਿਕ ਇਲੀਟ ਪੈਦਾ ਹੋ ਚੁੱਕਿਆ ਜਿਹੜਾ ਕਿ ਖੁਦ ਜਿਹੜੀ ਮਾਰਕੀਟ ਇਕਾਨਮੀ ਦਾ ਸਪੋਰਟਰ ਹੈ ਔਰ ਕੰਪਨੀਆਂ ਦੇ ਉੱਪਰ ਜਿਹੜੀਆਂ ਉੱਥੋਂ ਦੀ ਕੰਪਨੀਆਂ ਨੇ ਉਹਦੇ ਅੰਦਰ ਦੀ ਹਿੱਸੇਦਾਰੀ ਹੈ। ਉਹ ਕਿਤੇ ਨਾ ਕਿਤੇ ਉਹ ਸਾਰੀ ਕਰਪਸ਼ਨ ਦੇ ਵਿੱਚ ਚਾਈਨਾ ਦੀ ਕਮਿਊਨਿਸਟ ਪਾਰਟੀ ਦਾ ਇਲੀਟ ਜਿਹੜਾ ਸ਼ਾਮਿਲ ਹੈ। ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਚਾਈਨਾ ਤੇ ਅਮਰੀਕਾ ਦਾ ਵਿਰੋਧ ਜਿਹੜਾ ਹੈਗਾ ਕੋਈ ਐਸਾ ਮੁੱਖ ਮੁੱਖ ਚੀਜ਼ ਹੈ, ਚਾਈਨਾ ਤਾਂ ਅਮਰੀਕਾ ਦਾ ਵਿਰੋਧ ਐਵੇਂ ਦਿਖਾਵਾ ਖਿਲਾਵਾ। ਉਹ ਅਸਲ 'ਚ ਇਹ ਇਹ ਜਿਹੜੀ ਜੋ ਜੋ ਵੈਕਸੀਨੇਸ਼ਨ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਦੁਨੀਆ ਅੰਦਰ ਜੋ ਵਪਾਰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਜੋ ਜੋ ਪਲੈਨਿੰਗ ਹੈ ਉਹਦੇ 'ਚ, ਰਾਦਰ ਅਮਰੀਕਾ ਜਿਹੜੀ ਚਾਈਨਾ ਦੀ ਕਮਿਊਨਿਸਟ ਪਾਰਟੀ ਜਿਸ ਢੰਗ ਨਾਲ ਉੱਥੇ ਡੀਲ ਕਰਦੀ ਹੈ ਡਿਸੈਂਟ ਨੂੰ ਔਰ ਓਪੋਜੀਸ਼ਨ ਨੂੰ, ਜਿਸ ਆਟੋਕ੍ਰੈਟਿਕ ਔਰ ਜਿਹੜੀ ਜਿਹਨੂੰ ਕਹਿੰਦੇ ਕੋਈ ਡਿਸੈਂਟ ਟੋਲਰੇਟ ਨਹੀਂ ਕਰਨੀ, ਕੋਈ ਡਿਫਰੈਂਸ ਓਪੀਨੀਅਨ ਟੋਲਰੇਟ ਨਹੀਂ ਕਰਨਾ, ਤਾਂ ਉਹ ਕਿਤੇ ਨਾ ਕਿਤੇ ਬੋਰੋ ਕਰ ਰਹੇ ਸੀਗੇ ਉਹਨਾਂ ਤੋਂ। ਜਿਹੜੀ ਜਿਹੜੀ ਅਮਰੀਕਾ ਵਰਗੇ ਮੁਲਕਾਂ ਦੇ ਅੰਦਰ ਖੁੱਲ ਖੁੱਲ ਸੀਗੀ ਆਜ਼ਾਦੀ ਹੈ ਫਰੀਡਮ ਆਫ ਸਪੀਚ, ਅੱਜ ਉਹਦੇ ਉੱਪਰ ਵੀ ਬਹੁਤ ਵੱਡਾ ਹਮਲਾ ਹੋ ਗਿਆ। ਕਦੀ ਕਦੀ ਸੁਣਿਆ ਸੀ ਕਿ ਯੂਟਿਊਬ ਦੇ ਉੱਪਰ ਸਾਇੰਟਿਸਟਾਂ ਦੀਆਂ ਵੀਡੀਓ ਜਿਹੜੀਆਂ ਨੇ ਉਹ ਡਿਲੀਟ ਹੋ ਜਾਣ, ਕਦੀ ਅੱਜ ਤੱਕ ਨਹੀਂ ਹੋਇਆ। ਸਾਇੰਟਿਸਟ ਖੁਦ ਕਹਿ ਰਹੇ ਆ, ਚੀਖ ਚੀਖ ਕੇ ਕਹਿ ਰਹੇ ਆ ਕਿ ਅੱਜ ਤੱਕ ਨਹੀਂ ਹੋਇਆ ਕਿ ਸਾਇੰਟਿਸਟਾਂ ਦੀਆਂ ਵੀਡੀਓ ਡਿਲੀਟ ਹੋ ਜਾਣ। ਯੂਟਿਊਬ ਤੇ ਦੁਨੀਆਂ ਭਰ ਦਾ ਗੰਦ ਔਰ ਦੁਨੀਆਂ ਭਰ ਦਾ ਕਚਰਾ ਪਿਆ, ਲੇਕਿਨ ਸਾਇੰਟਿਸਟਾਂ ਦੀ ਵੀਡੀਓ ਇੱਕ ਇੱਕ ਨਹੀਂ, 10-10, 15-15, 20-20 ਵੀਡੀਓ ਡਿਲੀਟ ਹੋ ਰਹੀਆਂ, ਕਿਉਂਕਿ ਉਹ ਆਪਣੀ ਫਰੀਡਮ ਆਫ ਸਪੀਚ ਦੇ ਸਿਰ ਤੇ ਉਹ ਉਹਨਾਂ ਦੀ ਅਫੀਸ਼ੀਅਲ ਪਾਲਿਸੀ ਦੇ ਨਾਲ ਮੈਚ ਨਹੀਂ ਕਰਦੇ। ਇਸ ਕਰਕੇ ਇਹ ਜਿਹੜੀ ਚਾਈਨਾ ਦੇ ਦਾ ਵਿਰੋਧ ਹੈ ਇਹ ਕੋਈ ਬੜਾ ਸਤਹੀ ਹੈ ਔਰ ਬੜਾ ਜਿਹਨੂੰ ਕਹਿੰਦੇ ਇਹ ਕੋਈ ਕੋਈ ਰੀਅਲ ਨਹੀਂ ਹੈ। ਪਰ ਇਹਦੇ 'ਚ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਜੇ ਅਮਰੀਕਾ ਨੇ ਜਾਂ ਕਿਸੇ ਵੀ ਦੇਸ਼ ਨੇ ਸਾਜਿਸ਼ ਰਚੀ ਹੈ, ਕੋਈ ਇਹੋ ਜਿਹੀ ਪਲੈਨਿੰਗ ਕੀਤੀ ਹੈ, ਉਹਦੇ ਨਾਲ ਇੱਕ ਦੇਸ਼ ਸਹਿਮਤ ਹੋ ਸਕਦਾ, ਦੋ ਦੇਸ਼ ਸਹਿਮਤ ਹੋ ਸਕਦੇ ਹੈ, ਪਰ ਇਹ ਕਿ ਦੁਨੀਆ ਦੇ ਮੈਕਸੀਮਮ ਜਿਹੜੇ 90% ਦੇਸ਼ ਹੈ ਉਹ ਅਫੈਕਟਡ ਵੀ ਹੈ, ਉਹ ਇਸ ਜਿਹੜੀ ਪਲੈਨਿੰਗ ਕਹਿ ਲਓ ਜਾਂ ਇਸ ਬਿਮਾਰੀ ਤੋਂ ਪ੍ਰਭਾਵਿਤ ਵੀ ਨੇ, ਉਹਨਾਂ ਨੇ ਲੋਕਡਾਊਨ ਵੀ ਕੀਤਾ ਹੈ, ਉਹਨਾਂ ਨੇ ਸਾਰਾ ਕੁਛ ਆਪਦੀਆਂ ਏਅਰਲਾਈਨਸ ਵੀ ਬੰਦ ਕੀਤੀਆਂ, ਪਰ ਸਾਰੇ ਦੇਸ਼ ਇਸ ਸਾਜਿਸ਼ 'ਚ ਕਿਵੇਂ ਸ਼ਾਮਲ ਹੋ ਸਕਦੇ? ਦੇਖੋ ਜਿਹੜੀ ਇਸ ਵੇਲੇ ਜਿਹੜੀ ਜਿਹੜੀ ਪੂਰੀ ਦੁਨੀਆ ਦੇ ਅੰਦਰ ਇੱਕ ਖਾਸ ਕਿਸਮ ਦੀ ਗਵਰਨੈਂਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਅਮੈਰੀਕਨ ਕੈਪੀਟਲ ਜਿਹੜੀ ਹੈ ਉਹ ਭਾਰੂ ਹੈ, ਅਤੇ ਅਮੈਰੀਕਨ ਟੋਪ 1% ਜਿਹੜਾ ਹੈ ਉਹ ਕਿਤੇ ਨਾ ਕਿਤੇ ਇਹੋ ਜਿਹੀ ਸਰਕਾਰ ਲਿਆਉਣ ਦੀ ਕੋਸ਼ਿਸ਼ ਕਰਦਾ ਜਿਹਨੂੰ ਅਸੀਂ ਅਮੈਰੀਕਾ '90 ਤੋਂ ਆਨਵਰਡ ਜਦੋਂ ਗਲੋਬਲਾਈਜੇਸ਼ਨ ਸ਼ੁਰੂ ਹੋਈ ਸੀਗੀ ਉਹਦੇ ਵਿੱਚ ਜਿਹੜਾ ਉਹਦਾ ਕੰਟੀਨਿਊਟੀ ਹੈ, ਉਹਦੀ ਲਗਾਤਾਰਤਾ ਦੇ ਅੰਦਰ ਇੱਕ ਗਲੋਬਲ ਗਵਰਨੈਂਸ ਸੰਸਾਰ ਪੱਧਰ ਦੀ ਇੱਕ ਸਰਕਾਰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੀ ਕਿ ਪੂਰੇ ਭਾਰੂ ਹੋਊਗੀ ਬਾਕੀ ਨੈਸ਼ਨਲ ਗਵਰਨਮੈਂਟ ਦੇ ਉੱਪਰ ਔਰ ਜਿਹੜੀਆਂ ਜਿਹੜੇ ਉਹਦੀ ਗਵਰਨਮੈਂਟ ਆ ਉਹ ਕੌਣ ਚਲਾਏਗਾ, ਉਹ ਦੁਨੀਆ ਟੋਪ 1% ਰਿਚ ਚਲਾਏਗਾ, ਅਤੇ ਉਹਦੇ ਅੰਦਰ ਜਿਹੜੀਆਂ ਨੈਸ਼ਨਲ ਗਵਰਨਮੈਂਟਸ ਨੇ ਉਹਨਾਂ ਦੀ ਇੰਪੋਰਟੈਂਸ ਬਹੁਤ ਘੱਟ ਜਾਏਗੀ। ਵੈਸੇ ਵੀ ਆਪਾਂ ਦੇਖੀਏ ਤਾਂ ਸਰਕਾਰ ਕੋਈ ਪੋਲੀਟੀਕਲ ਸਰਕਾਰ ਅਸਲ ਸਰਕਾਰ ਨਹੀਂ ਹੁੰਦੀ, ਇਹ ਅਰਜ਼ੀ ਸਰਕਾਰ ਹੈ ਜੀ 5 ਸਾਲ ਲਈ ਆਉਂਦੀ ਹੈ, ਇਹਦੇ ਪਿੱਛੇ ਇੱਕ ਅਸਲ ਸਰਕਾਰ ਅਫਸਰਸ਼ਾਹੀ ਦੀ ਹੁੰਦੀ ਹੈ, ਚਾਹੇ ਉਹ ਅਫਸਰਸ਼ਾਹੀ ਐਗਜ਼ੀਕਿਊਟਿਵ ਦੀ ਹੁੰਦੀ ਹੈ ਜਾਂ ਜੁਡੀਸ਼ਰੀ ਦੀ ਹੁੰਦੀ ਹੈ ਜਾਂ ਉਹ ਪੁਲਿਸ ਦੀ ਹੁੰਦੀ ਹੈ ਜਾਂ ਫੌਜ ਦੀ ਹੁੰਦੀ ਹੈ ਜਾਂ ਏਜੰਸੀਆਂ ਹੁੰਦੀਆਂ ਨੇ, ਅਸਲ ਸਰਕਾਰ ਉਹ ਹੁੰਦੀ ਹੈ ਜਿਹੜੀ ਪਰਮਾਨੈਂਟ ਗਵਰਨਮੈਂਟ ਹੁੰਦੀ ਹੈ, ਲੇਕਿਨ ਉਸ ਤੋਂ ਵੀ ਪਿੱਛੇ ਇੱਕ ਹੋਰ ਗਵਰਨਮੈਂਟ ਹੁੰਦੀ ਹੈ ਜਿਹੜੀ ਕਿ ਇਹ ਕੈਪੀਟਲ ਜਿਹੜੇ ਜਿਹਨਾਂ ਦੇ ਹੱਥੇ ਪਾਵਰ ਹੈ ਸਰਮਾਇਆ ਉਹ ਚਲਾਉਂਦੀਆਂ ਨੇ, ਤੇ ਇਸ ਕਰਕੇ ਸਰਕਾਰ ਉਹ ਅਸੀਂ ਚਲਾਉਣਾ ਚਾਹੁੰਦੇ ਹਾਂ ਜਿਹਦੇ ਅੰਦਰ ਕਿ ਬਾਕੀਆਂ ਨੂੰ ਅਸੀਂ ਉਹ ਯੂਜ਼ ਕਰ ਸਕਣ, ਤਾਂ ਉਹ ਕਿਤੇ ਨਾ ਕਿਤੇ ਉਹ ਕੋਸ਼ਿਸ਼ ਹੋ ਰਹੀ ਹੈ ਕਿ ਗਲੋਬਲ ਗਵਰਨਮੈਂਟ ਪੈਦਾ ਕੀਤੀ ਜਾਵੇ ਜਿਹੜੀ ਕਿ ਕੰਮ ਕਰੇ ਵਰਲਡ ਕੈਪੀਟਲਿਜ਼ਮ ਜਿਹੜਾ ਡਿਵੈਲਪ ਹੋ ਗਿਆ ਹੁਣ ਇਸ ਵੇਲੇ ਬਹੁਤ ਦਿਓ ਬਣ ਚੁੱਕਿਆ, ਉਹ ਦਿਓ ਕੱਦ ਹੋ ਚੁੱਕਿਆ, ਉਹਦੇ ਬਿਹਾਫ 'ਤੇ ਕੰਮ ਕਰੇ ਔਰ ਪੂਰੀ ਦੀ ਪੂਰੀ ਹਿਊਮੈਨਿਟੀ ਨੂੰ ਪੂਰੇ ਦੇ ਪੂਰੇ ਨੈਚੁਰਲ ਰਿਸੋਰਸਿਸ ਨੂੰ ਔਰ ਪੂਰੇ ਦੇ ਪੂਰੇ ਕੰਟਰੀ ਦੀ ਇਕਨੋਮੀਜ਼ ਨੂੰ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੀ ਕਿ ਉਹਦਾ ਤੋਂ ਟੱਸ ਤੋਂ ਮੱਸ ਨਾ ਹੋਵੇ, ਜਿਹੜੀ ਕਿ ਆਪਾਂ ਕਹਿੰਦੇ ਕਿ ਇਕਨੋਮੀ ਡਿਸਟਰੋਏ ਹੋਗੀ, ਇਹ ਡਿਸਟਰੋਏ ਇਕਨੋਮੀ ਖਾਸ ਕਿਸਮ ਦੀ ਇਕਨੋਮੀ ਡਿਸਟਰੋਏ ਹੋਈ ਹੈ ਜਿਹਦੇ ਅੰਦਰ ਕਰੋੜਾਂ ਲੋਕ ਇੰਡੀਪੈਂਡੈਂਟ ਐਂਟਰਪ੍ਰੀਨੀਅਰ ਸੀਗੇ, ਛੋਟੇ ਬਿਜ਼ਨਸਮੈਨ ਸੀ, ਰਿਕਸ਼ੇ ਵਾਲੇ ਸੀ, ਠੇਲੇ ਵਾਲੇ ਸੀ, ਛੋਟੇ ਦੁਕਾਨਦਾਰ ਸੀ, ਵਪਾਰੀ ਸੀ, ਟਰਾਂਸਪੋਰਟਰ ਸੀ, ਟੈਕਸੀਆਂ ਵਾਲੇ ਸੀ, ਬੱਸਾਂ ਵਾਲੇ, ਉਹ ਸਾਰੇ ਸਾਰੇ ਉਹ ਇਕਨੋਮੀ ਡਿਸਟਰੋਏ ਕਰਨਾ ਚਾਹੁੰਦੇ ਹੋ, ਉਹ ਇਕਨੋਮੀ ਡਿਸਟਰੋਏ ਕਰਕੇ ਇੱਕ ਪੈਰਲਲ ਇਕਨੋਮੀ ਲੈ ਕੇ ਆਉਣਾ ਚਾਹੁੰਦੇ ਆ ਜਿਹਦੀ ਕਿ ਡਿਜੀਟਲ ਇਕਨੋਮੀ ਹੈ, ਕੈਸ਼ਲੈਸ ਇਕਨੋਮੀ ਹੈ ਔਰ ਕੰਟਰੋਲ
ਤਾਂ ਉਹ ਇਸ ਇੱਕ ਖਾਸ ਕਿਸਮ ਦੀ ਇਕਨੋਮੀ ਨੂੰ ਡਿਸਟਰੋਏ ਕਰਕੇ ਇੱਕ ਨਵੀਂ ਕਿਸਮ ਦੀ ਇਕਨੋਮੀ ਲੈ ਕੇ ਆਉਣਾ ਚਾਹੁੰਦੇ ਆ, ਜਿੱਥੇ ਜਿਹੜਾ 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 ਇੰਡੀਪੈਂਡੈਂਟ ਇੰਟਰਪ੍ਰੀਨਰ ਹੈ, ਜਿਹੜਾ ਕਿ ਕਰੋੜਾਂ ਦੀ ਗਿਣਤੀ 'ਚ ਹੈ ਭਾਰਤ ਵਰਗੇ ਮੁਲਕ ਦੇ ਅੰਦਰ, ਔਰ ਅਮਰੀਕਾ ਦੇ ਅੰਦਰ ਬਹੁਤ ਵੱਡੀ ਗਿਣਤੀ ਹੈ ਉਹਦੀ, ਜਿੱਥੇ ਕਿ ਇੰਡੀਅਨ ਕਾਰਪੋਰੇਟ ਦਾ ਬਹੁਤ ਵੱਡਾ ਜਿਹੜਾ ਗੜ ਹੈ ਉਹ ਅਮਰੀਕਾ, ਉਹਦੇ ਅੰਦਰ ਵੀ ਅੱਜ ਅਜੇ 20-25% ਸਮਾਲ ਅਤੇ ਛੋਟੇ ਇੰਟਰਪ੍ਰੀਨਰਸ ਹੈਗੇ ਆ, ਲੇਕਿਨ ਇੰਡੀਆ ਦੇ ਅੰਦਰ 70% ਤੋਂ ਉੱਪਰ ਇਕਾਨਮੀ ਜਿਹੜੀ ਆ ਉਹ ਇਹ ਕੰਟਰੋਲ ਕਰ ਰਹੇ ਆ, ਉਹ ਇਹ ਨਹੀਂ ਚਾਹੁੰਦੇ, ਉਹ ਚਾਹੁੰਦੇ ਇਹ ਖਤਮ ਹੋਣ ਵਿੱਚੋਂ ਮਾਈਨਸ ਹੋਣ, ਅਸੀਂ ਪੂਰੇ ਦੀ ਪੂਰੀ ਇਕਾਨਮੀ 'ਤੇ ਭਰਪਾਰੂ ਹੋਈ ਹੈ। ਤੋ ਇਸ ਕਰਕੇ ਇਕਾਨਮੀ ਡਿਸਟ੍ਰਕਸ਼ਨ ਜਿਹੜੀ ਹੈ ਇਹ ਪਲੈਨਡ ਕੀਤੀ ਜਾ ਰਹੀ ਹੈ, ਕੋਈ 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 ਇਹ ਕੋਈ ਇੱਦਾਂ ਨਹੀਂ ਹੈ ਕਿ ਬਾਈ ਚਾਂਸ ਹੋ ਰਹੀ ਹੈ। ਡਾਕਟਰ ਸਾਹਿਬ, ਜਿਵੇਂ ਅਮਰੀਕਾ ਦਾ ਅਮਰੀਕਾ 'ਚ ਹੀ ਸਭ ਤੋਂ ਵੱਧ ਮੌਤਾਂ ਹੋਈਆਂ ਕਰੋਨਾ ਨਾਲ, ਇਹ ਨਹੀਂ ਲੱਗਦਾ ਕਿ ਅਮਰੀਕਾ ਨੇ ਸਭ ਤੋਂ ਵੱਧ ਨੁਕਸਾਨ ਹੋਇਆ? ਕੋਈ ਕੋਈ ਮੌਤਾਂ ਅਮਰੀਕਾ 'ਚ ਵੱਧ ਨਹੀਂ ਹੋਈਆਂ, ਬੜੀ ਕਲੀਅਰ ਹੋ ਗਈ ਗੱਲ। ਅੱਜ ਕੱਲ੍ਹ ਤੁਸੀਂ ਪੰਜਾਬ ਦੀ ਖ਼ਬਰ ਪੜ੍ਹ ਲਈ ਹੈ ਕਿ ਕਿਸ ਢੰਗ ਦੇ ਨਾਲ ਕੋ ਮੋਬਿਲਿਟੀ ਨੂੰ ਪੰਜਾਬ 'ਚ ਮੌਤ ਹੀ ਨਹੀਂ ਹੋਈ ਕਰੋਨਾ ਵਾਇਰਸ ਨਾਲ, ਸਾਰਿਆਂ ਨੂੰ ਕਰੋਨਾ ਵਾਇਰਸ ਦੇ ਖਾਤੇ ਪਾਈਆਂ ਜਾ ਰਹੀਆਂ ਨੇ, ਕੋਈ ਐਚ ਆਈ ਵੀ ਨਾ ਮਰ ਰਿਹਾ, ਕੋਈ ਹਾਰਟ ਅਟੈਕ ਨਾ ਮਰ ਰਿਹਾ, ਅਤੇ ਇਹ ਸੇਮ ਅਮਰੀਕਾ 'ਚ ਕੀਤਾ ਉਹਨਾਂ ਨੇ, ਡਿਟੋ ਸੇਮ ਅਮਰੀਕਾ 'ਚ ਕੀਤਾ, ਕੋਈ ਵੱਡੇ ਫੰਡਿੰਗ ਨੇ, ਬਹੁਤ ਹਿਊਜ ਫੰਡਿੰਗ ਉਹਨੂੰ ਹੋਸਪਿਟਲ ਨੂੰ ਜਿਹੜੇ ਕਰੋਨਾ ਦੇ ਕੇਸਿਸ ਸ਼ੋ ਕਰਦੇ ਨੇ, ਉਹ ਲਗਾਤਾਰ ਉਹਨੂੰ ਕੀ ਕਰਦੇ ਧੱਕੇ ਦੇ ਨਾਲ ਉਹ ਇੰਟਰੋਡਿਊਸ ਕਰੀ ਜਾ ਰਹੇ ਆ, ਨਮੋਨੀਆ ਦੇ ਕੇਸਿਸ, ਤੁਹਾਡੇ ਬਾਕੀ ਜਿੰਨੇ ਬਾਕੀ ਫਲੂ ਨੇ ਉਹਨਾਂ ਦੇ ਕੇਸਿਸ, ਹਾਰਟ ਵਾਲਾ ਵੀ ਅਲਟੀਮੇਟਲੀ ਰੈਸਪੀਰੇਟਰੀ ਸਿੰਪਟਮ ਮਰਦਾ, ਉਹਨੂੰ ਵਿੱਚ ਕੋ ਮੋਮੈਂਟ, ਤੋ ਇਸ ਢੰਗ ਨਾਲ ਅੰਕੜਿਆਂ ਨੂੰ ਮੈਨੀਪੁਲੇਟ ਕਰਕੇ ਇੱਕ ਉਹਨੂੰ ਵਧਾ ਚੜਾ ਕੇ ਆਪਣੀ ਆਪਣੀ ਗੱਲ ਲਾਗੂ ਕੀਤੀ ਜਾ ਰਹੀ ਹੈ ਧੱਕੇ ਨਾਲ। ਤੁਸੀਂ ਦੇਖੋ ਕਿੱਡਾ ਕਿੱਡਾ ਵੱਡਾ ਝੂਠ ਹੈ। ਹੁਣ ਦੇਖੋ ਹੁਣ ਮੌਤਾਂ ਦੀ ਗੱਲ ਕਰਨੀ ਬੰਦ ਕਰਤੀ ਇਹਨਾਂ ਨੇ, ਮੌਤਾਂ ਦੀ ਗੱਲ ਬਹੁਤ ਨਹੀਂ ਕਰ ਰਹੇ, ਕਿਉਂਕਿ ਮੌਤਾਂ ਬਹੁਤੀਆਂ ਹੋ ਨਹੀਂ ਰਹੀਆਂ, ਪਰਟੀਕੁਲਰਲੀ ਸਾਡੇ ਵਰਗੇ ਵਿੱਚ ਮੌਤ ਹੋ ਹੀ ਨਹੀਂ ਸਕਦੀ ਇਸ ਸੀਜ਼ਨ 'ਚ, ਕਿਉਂਕਿ ਗਰਮੀ ਦਾ ਸੀਜ਼ਨ ਹੈ, ਗਰਮੀ ਦੇ ਸੀਜ਼ਨ ਜਿਹੜੀਆਂ ਰੈਸਪੀਰੇਟਰੀ ਵਾਇਰਸ ਹੁੰਦੀਆਂ ਨੇ ਇਹ ਸੀਰੀਅਸ ਇਲਨੈਸ ਨਹੀਂ ਕਰਦੀਆਂ, ਬਹੁਤ ਘੱਟ ਜਾਂਦੀਆਂ ਨੇ। ਅੱਜ ਕੱਲ੍ਹ ਕੀ ਕਰ ਰਹੇ ਹਾਂ, ਪੋਜ਼ਿਟਿਵ ਕੇਸ ਹੋ ਗਏ, ਹਾਈ ਪੋਜ਼ਿਟਿਵ ਹੋ ਗਏ, ਪੋਜ਼ਿਟਿਵ ਕੇਸ ਦਾ ਕਿਆ ਮਤਲਬ ਹੈ, ਕਿੱਡਾ ਵੱਡਾ ਫਰਾਡ ਹੈ, ਪੋਜ਼ਿਟਿਵ ਕੇਸ ਦਾ ਮਤਲਬ ਕੋਈ ਨਹੀਂ ਹੈ ਇਸ ਰੈਸਪੀਰੇਟਰੀ ਵਾਇਰਸ, ਜਿੰਨੇ ਪੋਜ਼ਿਟਿਵ ਕੇਸ ਹੋਣਗੇ ਇਹਨੂੰ ਅੱਛੀ ਗੱਲ ਹੈ, ਇਟਸ ਏ ਗੁੱਡ ਨਿਊਜ਼, ਇਸੇ ਗੁੱਡ ਨਿਊਜ਼ ਕਿ ਵੱਧ ਤੋਂ ਵੱਧ ਪੋਜ਼ਿਟਿਵ ਹੋਣ ਤਾਂ ਕਿ ਐਪੀਡੈਮਿਕ ਬੰਦ ਹੋਵੇ। ਉਹ ਬੰਦ ਉਦੋਂ ਹੁੰਦੀ ਹੈ ਜਿਹੜੀ ਐਪੀਡੈਮੋਲੋਜੀ ਦੀ ਸਾਇੰਸ ਹੈ, ਜਿਹੜੀ ਇਸ ਵਿਗਿਆਨ ਕਹਿੰਦਾ ਹੈ ਕਿ 60% ਕੇਸ ਜਦੋਂ ਪੋਜ਼ਿਟਿਵ ਹੋ ਜਾਣਗੇ ਉਹ ਇਮਿਊਨ ਹੋ ਜਾਣਗੇ, ਉਸ ਤੋਂ ਬਾਅਦ ਉਹਦੀ ਰੈਸਪੀਰੇਟਰੀ ਵਾਇਰਸ ਦੀ ਸਪਰੈਡ ਬੰਦ ਹੋ ਜਾਂਦੀ ਹੈ, ਫਲੋ ਹੋ ਜਾਂਦੀ ਹੈ, 80% ਹੋਣ ਤੋਂ ਬਾਅਦ ਬੰਦ ਹੋ ਜਾਂਦੀ ਹੈ। ਅਤੇ ਪੋਜ਼ਿਟਿਵ ਪੋਜ਼ਿਟਿਵ ਚੀਕ ਚਿੰਗਾੜਾ ਪਾਉਣ ਦੀ ਕਾਹਦੀ ਕਾਹਦੀ ਲੋੜ ਹੈ, ਪੋਜ਼ਿਟਿਵ ਹੋਣਗੇ ਹੋਣਗੇ ਜਦੋਂ ਵਾਇਰਸ ਕੋਈ ਫੈਲ ਰਹੀ ਹੈ ਜਾਂ ਵੱਧ ਰਹੀ ਹੈ, ਤਾਂ ਤੁਸੀਂ ਜਿੰਨੇ ਟੈਸਟ ਕਰੀ ਜਾਓ ਉਹਨੇ ਪੋਜ਼ਿਟਿਵ ਆਈ ਜਾਣਗੇ। ਇਸ ਕਿਸਮ ਦਾ ਝੂਠ ਦਾ ਇੱਕ ਜਿਹਨੂੰ ਕਹਿੰਦੇ ਫਲਾਓ ਕਰ ਰੱਖਿਆ ਹੈ, ਜਿਹਦੇ ਅੰਦਰ ਕੁਛ ਨਾ ਕੁਛ ਪਾ ਕੇ ਭੋਲੀ ਭਾਲੀ ਜਨਤਾ ਨੂੰ ਭੋਲੇ ਭਾਲੇ ਸਾਡੇ ਜਿਹੜੇ ਈਵਨ ਮੈਡੀਕਲ ਪ੍ਰੋਫੈਸ਼ਨ ਦੇ ਲੋਕ ਨੇ, ਸਰਕਾਰਾਂ ਜਿਹੜੀਆਂ ਨੇ ਜਿਹਨਾਂ ਨੂੰ ਇਸ ਗੱਲ ਦਾ ਕੋਈ ਨੌਲੇਜ ਨਹੀਂ ਹੈ, ਉਹਨੂੰ WHO ਉਹਦੀਆਂ ਏਜੰਸੀਆਂ ਜਿਹੜੀਆਂ ਨੇ ਉਹ ਕੁਆਟਰੀ ਬੈਠੀ ਹੈ, 4-5-10 ਬੰਦਿਆਂ ਦੀ ਜਿਹੜੀ ਕਿ ਫਾਰਮਾ ਕੰਪਨੀਆਂ ਦੇ ਬਿਹਾਫ 'ਤੇ ਕੰਮ ਕਰ ਰਹੀ ਹੈ, ਫਾਰਮਾ ਕੰਪਨੀਆਂ ਦੇ ਬਿਹਾਫ 'ਤੇ ਕੰਮ ਕਰ ਰਹੀ ਸਣੇ WHO ਔਰ ਜਿਹੜੇ ਐਂਥਨੀ ਫਾਚੀ ਵਰਗੇ ਬੰਦੇ ਨੇ ਜਿਹੜੇ ਉੱਥੇ ਕੰਟਰੋਲ ਕਰ ਰਹੇ ਸਾਰੀ ਗੱਲ ਨੂੰ, ਉਹ ਕਿਤੇ ਨਾ ਕਿਤੇ ਬਹੁਤ ਵੱਡਾ ਝੂਠ ਫੈਲਾ ਕੇ ਇੱਕ ਆਪਣਾ ਏਜੰਡਾ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਪਰ ਡਾਕਟਰ ਸਾਹਿਬ, ਜੇ ਹੁਣ ਜਿਹੜੀ ਫਾਰਮਾ ਕੰਪਨੀਆਂ ਦਵਾਈਆਂ ਦੀਆਂ ਕੰਪਨੀਆਂ ਉਹਨਾਂ ਦੀ ਗੱਲ ਕੀਤੀ ਤੁਸੀਂ ਕਿ ਉਹਨਾਂ ਨੂੰ ਉਹਨਾਂ ਦਾ ਬੜਾਵਾ ਦੇਣ ਵਾਸਤੇ ਸਾਰਾ ਕੁਛ ਕੀਤਾ ਜਾ ਰਿਹਾ, ਦੂਸਰੇ ਪਾਸੇ ਜਿਹੜੀਆਂ ਵੱਡੀਆਂ ਕੰਪਨੀਆਂ ਆਟੋ ਇੰਡਸਟਰੀ ਆ, ਹੋਰ ਬਹੁਤ ਤਰ੍ਹਾਂ ਦੀਆਂ ਇੰਡਸਟਰੀਆਂ, ਉਹਨਾਂ ਨੂੰ ਵੀ ਲੌਸ ਹੋਇਆ? ਦੇਖੋ ਉਹ ਲੋਸ ਜਿਹੜਾ ਨਾ ਉਹ ਲੋਸ ਬੜਾ ਟੈਂਪਰੇਰੀ ਲੋਸ ਆ, ਉਹਨਾਂ ਵਾਸਤੇ ਉਹਨੂੰ ਢੱਲਣ ਨੂੰ ਤਿਆਰ ਨੇ, ਉਹਨੇ ਪਲਾਨ ਕਰਕੇ ਕੀਤਾ ਹੈ ਗੱਲ। ਉਹ ਜਿਹੜਾ ਲੋਸ ਸਭ ਤੋਂ ਵੱਡਾ ਹੋਣਾ, ਤੁਸੀਂ ਅੱਜ ਆਲੇ ਦੁਆਲੇ ਨਿਗਾਹ ਮਾਰ ਕੇ ਦੇਖੋ ਕਿ ਕੌਣ ਇਫੈਕਟ ਹੋ ਰਿਹਾ, ਕੌਣ ਮਰ ਰਿਹਾ। ਸਭ ਤੋਂ ਵੱਧ ਰੀੜ ਦੀ ਹੱਡੀ ਹਿੰਦੁਸਤਾਨ 'ਚ ਸੀਗੀ ਮਾਈਗ੍ਰੇਟਰੀ ਲੇਬਰਸ, ਮਾਈਗ੍ਰੇਟਰੀ ਲੇਬਰਸ ਇਸ ਵੇਲੇ ਉਹਨਾਂ ਦਾ ਹਾਲ ਕੀ ਹੋਇਆ ਆਪਾਂ ਦੇਖ ਲਿਆ ਸਾਰਾ, ਉਹਦੀ ਗੱਲ ਕਰਨ ਦੀ ਲੋੜ ਨਹੀਂ ਆ। ਜੋ ਉਹਨਾਂ ਦੀ ਹਸ਼ਰ ਹੋਇਆ, ਜਿਸ ਢੰਗ ਦੇ ਨਾਲ ਉਹਨਾਂ ਨੇ ਉਹਨਾਂ ਨੂੰ ਜਲੀਲ ਕੀਤਾ ਗਿਆ, ਜਿਸ ਢੰਗ ਨਾਲ ਉਹਨਾਂ 'ਤੇ ਅੱਤਿਆਚਾਰ ਕੀਤਾ ਗਿਆ, ਮਤਲਬ ਬਹੁਤ ਵੱਡਾ ਪਾਪ ਜਿਹਨੂੰ ਕਹਿੰਦੇ ਹਿਊਮੈਨਿਟੀ ਦਾ, ਹਿਊਮੈਨਿਟੀ ਦੇ ਖਿਲਾਫ ਕੀਤਾ ਗਿਆ, ਉਹ ਰੀੜ ਦੀ ਹੱਡੀ ਨੇ ਇਕੋਨਮੀ ਦੀ। ਔਰ ਉਸ ਰੀੜ ਦੀ ਹੱਡੀ ਦੇ ਪਿੱਛੇ ਕੌਣ ਨੇ? ਉਹ ਇੰਡੀਪੈਂਡੈਂਟ ਇੰਟਰਪ੍ਰੀਨਿਓਰਸ ਨੇ, ਕੋਈ ਟੈਕਸੀਆਂ ਵਾਲੇ ਨੇ, ਕੋਈ ਬੱਸਾਂ ਵਾਲੇ ਨੇ, ਕੋਈ ਵਪਾਰੀ ਨੇ, ਕੋਈ ਬਿਜ਼ਨਸਮੈਨ, ਤੋ ਸਾਰੇ ਦਾ ਸਾਰਾ ਉਹ ਡਿਸਟਰੋਏ ਕਰਕੇ ਉਹ ਇੱਕ ਖਾਸ ਕਿਸਮ ਦੀ ਇਕੋਨਮੀ ਲੈ ਕੇ ਆਉਣਾ ਚਾਹੁੰਦੇ ਆ, ਜਿਹਦੇ 'ਚ ਉਹਨਾਂ ਦਾ ਕੰਟਰੋਲ ਉਹਦੀ ਮੁੱਠੀ 'ਚ ਹੋਵੇ। ਦੁਨੀਆ ਹੁਣ ਉਹ ਆਪਣੀ ਆਪਣੀ ਪੂਰੀ ਦੁਨੀਆ ਨੂੰ ਆਪਣੀ ਮੁੱਠੀ 'ਚ ਕਰਨਾ ਚਾਹੁੰਦੇ ਆ, ਉਹਦੇ ਅੰਦਰ ਕਿਤੇ ਵੈਕਸੀਨੇਸ਼ਨ ਬਹੁਤ ਵੱਡਾ ਟੂਲ ਹੈ। 750-800 ਕਰੋੜ ਲੋਕਾਂ ਨੂੰ ਹਰ ਸਾਲ ਨਹੀਂ, ਸਾਲ 'ਚ ਦੋ ਵਾਰੀ ਵੈਕਸੀਨੇਸ਼ਨ ਲਾਉਣਾ ਕਿੱਡਾ ਵੱਡਾ ਹਿਊਜ ਬਿਜ਼ਨਸ ਹੈ ਪਹਿਲੀ ਗੱਲ। ਨੰਬਰ 2 ਤੇ ਉਸ ਵੈਕਸੀਨੇਸ਼ਨ ਦੇ ਰਾਹੀਂ ਤੁਹਾਨੂੰ ਬਿਮਾਰ ਵੀ ਕੀਤਾ ਜਾ ਸਕਦਾ, ਤੁਹਾਨੂੰ ਮੈਂਟਲੀ ਪੰਗੂ ਵੀ ਕੀਤਾ ਜਾ ਸਕਦਾ, ਤੁਹਾਡੇ ਮਾਇੰਡ ਨੂੰ ਬ੍ਰੇਨ ਨੂੰ ਕੰਟਰੋਲ ਕੀਤਾ ਜਾਂਦਾ, ਉਹਦੇ ਪਿੱਛੇ ਚਿਪ ਚਿਪ ਪਾਉਣ ਦੀ ਸਾਜਿਸ਼ ਹੋ ਰਹੀ ਹੈ, ਚਿਪ ਲਾਈ ਜਾਏਗੀ ਉਹਨੂੰ ਮੋਨੀਟਰ ਕਰਨ ਲਈ, ਚਿਪ ਨੂੰ ਲਿਆਉਣ ਲਈ 5G ਲਿਆਂਦਾ ਜਾਏਗਾ, ਜਿਹੜਾ ਕਿ ਜਿਹੜਾ ਕਿ ਵਾਰ ਵੈਪਨ ਹੈ, ਜਿਹੜਾ ਕਿ ਵੈਪਨ ਆਫ ਕਰਾਊਡ ਕੰਟਰੋਲ ਹੈ, ਉਹ 5G ਵਰਗੇ ਇਹ ਸਾਰਿਆਂ ਸਾਰਾ ਕਿਤੇ ਨਾ ਕਿਤੇ ਪੂਰਾ ਪੈਕੇਜ ਹੈ, ਪੂਰੇ ਪੈਕੇਜ ਦੇ ਪੂਰੇ ਏਜੰਡੇ ਨੂੰ ਲਾਗੂ ਕਰਨ ਲਈ ਉਹ ਕੁਛ ਰਿਸਕ ਲੈ ਰਹੇ ਹੈ, ਕੁਛ ਚੀਜ਼ਾਂ ਨੂੰ ਐਂ ਲੱਗਦਾ ਕਿ ਜਿਵੇਂ ਉਹ ਆਪਣੇ ਆਪਣੇ ਖਿਲਾਫ ਕਰ ਰਹੇ ਹੈ, ਲੇਕਿਨ ਕਿਤੇ ਨਾ ਕਿਤੇ ਦੇਖੋ ਚਾਈਨਾ ਨੇ ਕੀ ਕੀਤਾ, ਇਹਨਾਂ ਨੇ ਵਹਾਨ ਦਾ ਰੌਲਾ ਪਾ ਕੇ ਮੁੜ ਕੇ ਆਪਣੀ ਇਕੋਨਮੀ ਠੀਕ ਕਰ
ਉਹਦੀ ਥਾਂ ਤੇ ਕੌਣ ਆਊਗਾ? ਬੜੇ ਬੜੇ ਆਉਣਗੇ, ਜਿਹਨਾਂ ਵੱਡੀਆਂ ਵੱਡੀਆਂ ਮਸ਼ੀਨਾਂ ਨਾਲ ਆਪਰੇਟ ਕਰਨਾ ਹੈ, ਉਹ ਕਬਜ਼ਾ ਕਰ ਲੈਣਗੇ। ਤੋ ਇਹ ਕਿਤੇ ਨਾ ਕਿਤੇ ਸਾਰਾ ਮਾਰੂ ਵਰਤਾਰਾ ਜਿਹੜਾ ਹੈ, ਮਾਰੂ ਵਰਤਾਰਾ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਆਮ ਲੋਕ ਨੇ। ਇਸ ਕਰਕੇ ਮਾਰੂ ਵਰਤਾਰੇ ਦੇ ਅੰਦਰ ਆਮ ਲੋਕ ਮਾਰੇ ਜਾਣਗੇ, ਰਲੇ ਜਾਣਗੇ, ਉਹ ਆਰਥਿਕ ਤੌਰ ਤੇ ਮਾਰਕੀਟ ਚੋਂ ਬਾਹਰ ਹੋ ਜਾਣਗੇ, ਔਰ ਉਸ ਤੋਂ ਬਾਅਦ ਜਿਹੜਾ ਜਿਹੜਾ ਕੰਟਰੋਲ ਹੈ ਉਹ ਪੂਰਾ ਦਾ ਪੂਰਾ ਕੁਛ ਚੰਦ ਜਿਹੜੀਆਂ ਹਿਊਜ ਕੰਪਨੀਆਂ ਨੇ, ਉਦਯੋਗਾਂ ਦੀ ਕੰਪਨੀਆਂ ਨੇ, ਉਹਦੇ ਹੱਥ 'ਚ ਆ ਜਾਏਗਾ। ਜੀ, ਪਰ ਜਦੋਂ ਜਦੋਂ ਆਮ ਲੋਕ ਹੀ ਮਾਰੇ ਗਏ, ਆਮ ਲੋਕ ਲੋਕਾਂ ਨੂੰ ਲੌਸ ਹੋਇਆ, ਆਮ ਲੋਕਾਂ ਦੀ ਜ਼ਿੰਦਗੀ ਅਪਸੈਟ ਹੋ ਗਈ, ਅਤੇ ਉਹੀ ਤਾਂ ਉਹਨਾਂ ਦੀ ਉਹਨਾਂ ਜਿਹੜੀਆਂ ਵੱਡੀਆਂ ਕੰਪਨੀਆਂ ਉਹਨਾਂ ਦੀ ਉਹੀ ਮਾਰਕੀਟ ਹੈ, ਆਮ ਲੋਕ ਹੀ ਮਾਰਕੀਟ ਹੈ, ਉੱਥੇ ਹੀ ਉਹਨਾਂ ਨੇ ਆਪਦਾ ਸਮਾਨ ਵੇਚਣਾ, ਉੱਥੇ ਹੀ ਆਪਦੀਆਂ ਜਿਹੜੀਆਂ ਚੀਜ਼ਾਂ ਆਪਦੇ ਪ੍ਰੋਡਕਟ ਵੇਚਣੇ ਆ। ਅਤੇ ਜੇ ਉਹ ਖਰੀਦਦਾਰ ਹੀ ਮਾਰੇ ਗਏ ਅਤੇ ਫਿਰ ਆਮ ਕੰਪਨੀਆਂ ਨੂੰ ਇਹਦਾ ਕੀ ਲਾਭ ਮਿਲੂ? ਠੀਕ ਹੈ, ਬਿਲਕੁਲ ਤੁਹਾਡੀ ਗੱਲ। ਜਿਹੜੀ ਟ੍ਰੈਡੀਸ਼ਨਲ ਵਿਊ ਪੁਆਇੰਟ ਇਹੀ ਇਕਨੋਮੀ ਦਾ ਕਹਿੰਦਾ ਕਿ ਤੁਸੀਂ ਗਾਹਕ ਪੈਦਾ ਕਰੋ, ਅਗਰ ਗਾਹਕ ਹੋਣਗੇ ਤਾਂ ਹੀ ਤੁਹਾਡੀ ਇਕਨੋਮੀ ਚੱਲੇਗੀ ਨਾ, ਇਹ ਹੈਗਾ ਕਲਾਸੀਕਲ ਇਕਨੋਮੀ ਦੀ ਟੀਚਿੰਗ। ਲੇਕਿਨ ਇਸ ਵੇਲੇ ਇੱਕ ਨਵਾਂ ਮਾਡਲ ਲੈ ਕੇ ਆ ਰਿਹਾ ਜਿਹੜਾ ਕਲਾਸੀਕਲ ਇਕਨੋਮੀ ਦੀ ਦੇ ਹਿਸਾਬ ਨਾਲ ਨਹੀਂ ਚੱਲ ਰਿਹਾ, ਉਹ ਡਿਫਰੈਂਟ ਲੌਜਿਕ ਹੈ ਉਹਦੇ ਅੰਦਰ ਉਹ ਕਹਿੰਦੇ ਕਿ ਮਨੀ ਮਾਈਨਸ ਕਰੋ, ਨੰਬਰ ਵਨ ਮਨੀ ਮਾਈਨਸ ਕਰੋ, ਡਿਜੀਟਲ ਇਕਨੋਮੀ ਕਰੋ, ਕਿਉਂਕਿ ਡਿਜੀਟਲ ਇਕਨੋਮੀ ਰਾਹੀਂ ਹੀ ਕੰਟਰੋਲ। ਉਹਨਾਂ ਨੇ ਡੀਮੋਨੀਟਾਈਜੇਸ਼ਨ ਕਰਕੇ ਦੇਖ ਲਈ, ਉਹਨਾਂ ਨੇ ਸਾਰਾ ਕੁਝ ਕਰਕੇ ਦੇਖ ਲਿਆ, ਕੁਛ ਨਹੀਂ ਉਹਦੇ ਨਾਲ ਕੋਈ ਫਰਕ ਨਹੀਂ ਪਿਆ, ਲੋਕ ਫਿਰ ਉਹੀ ਕੈਸ਼ ਦਾ ਵਪਾਰ ਕਰ ਰਹੇ ਹਨ। ਉਹਨਾਂ ਨੇ ਵੱਡੇ ਵੱਡੇ ਸਟੋਰ ਲੈ ਕੇ ਆਉਂਦੇ, ਮੌਲਾਂ ਲੈ ਕੇ ਆਉਂਦੀਆਂ, ਲੋਕ ਮੌਲਾਂ ਜਾਂਦੇ ਹੀ ਨਹੀਂ ਹੈ। ਸਾਡੇ ਲੋਕ ਜਿਹੜੇ ਨੇ ਉਹ ਬੜੇ ਉਹਨਾਂ ਦਾ ਸੁਭਾਅ ਅੱਡ ਵੱਖਰੀ ਕਿਸਮ ਦਾ, ਉਹ ਰੇਹੜੀ ਵਾਲੇ ਤੋਂ ਫੜੀ ਵਾਲੇ ਤੋਂ ਲੈ ਕੇ ਖੁਸ਼ ਹੁੰਦੇ ਆ, ਕਿਉਂਕਿ ਉਹਦੇ ਅੰਦਰ ਕਿਤੇ ਨਾ ਕਿਤੇ ਉਹਦੇ ਅੰਦਰ ਇੱਕ ਜਿਹਨੂੰ ਕਹਿੰਦੇ ਆ ਹਿਊਮੈਨਿਟੀ ਪੱਖੀ ਭਾਵਨਾ ਹੈ ਕਿ ਵੀ ਇਹ ਰੇਹੜੀ ਵਾਲੇ ਤੋਂ ਖਰੀਦੋ, ਫੜੀ ਵਾਲੇ ਤੋਂ ਖਰੀਦੋ, ਇਹਦੇ ਵਿਚਾਰੇ ਦਾ ਨਾਲੇ ਭਲੇ ਦਾ ਭਲਾ ਹੋਊਗਾ, ਇਹਦੀ ਰੋਟੀ ਹੈ। ਉਹ ਕਿਤੇ ਨਾ ਕਿਤੇ ਜਿਹੜੀ ਉਹ ਨਹੀਂ ਕਰ ਪਾ ਰਹੇ ਨਾ, ਜਿਹੜੀ ਚੀਜ਼ਾਂ ਉਹ ਚੀਜ਼ਾਂ ਉਹ ਕਰਨਾ ਚਾਹੁੰਦੇ ਆ, ਨੇਚਰਲ ਰਿਸੋਰਸ ਤੇ ਕਬਜ਼ਾ ਕਰਨਾ ਚਾਹੁੰਦੇ ਆ, ਔਰ ਮਨੁੱਖ ਦੇ ਉੱਪਰ, ਮਨੁੱਖ ਦੇ ਮਾਇੰਡ ਦੇ ਉੱਪਰ ਟੋਟਲ ਕੰਟਰੋਲ ਕਰਨਾ ਚਾਹੁੰਦੇ ਆ। ਉਹ ਇੱਕ ਨਵੀਂ ਕਿਸਮ ਦੀ ਇਕਨੋਮੀ ਆ ਰਹੀ ਹੈ ਜਿਹਦੇ ਅੰਦਰ ਪੁਰਾਣਾ ਲੌਜਿਕ ਫਿੱਟ ਨਹੀਂ ਬੈਠ ਰਿਹਾ। ਇਹ ਬਹੁਤ ਹੈਰਾਨੀ ਹੋ ਰਹੀ ਲੋਕਾਂ ਨੂੰ। ਤੁਹਾਡੀ ਗੱਲ ਠੀਕ ਹੈ, ਬਿਲਕੁਲ ਸਹੀ ਗੱਲ ਹੈ ਕਿ ਪੁਰਾਣੇ ਮਾਡਲ 'ਚ ਆਪਾਂ ਫਿੱਟ ਕਰਾਂਗੇ ਤਾਂ ਨਹੀਂ ਹੁੰਦਾ, ਲੇਕਿਨ ਇਹਦੇ ਇਹ ਗੱਲ ਇਸ ਗੱਲ ਦੀ ਤਾਂ ਬੜੀ ਸਪਸ਼ਟ ਤੌਰ 'ਤੇ ਐਵੀਡੈਂਸ ਆ ਰਹੀ ਹੈ ਕਿ ਇਹ ਕਿਤੇ ਨਾ ਕਿਤੇ ਜੋ ਪਲੈਨਿੰਗ ਹੋ ਰਹੀ ਹੈ, ਜੋ ਝੂਠ ਦਾ ਜਿਹੜਾ ਪੂਰਾ ਅੰਬਾਰ ਖੜਾ ਕੀਤਾ ਗਿਆ ਹੈ, ਉਹਦੇ ਅੰਦਰ ਕਿਤੇ ਨਾ ਕਿਤੇ ਨਵੀਂ ਕਿਸਮ ਦੀ ਇਕਨੋਮੀ ਹੈ। ਤੁਸੀਂ ਸੋਚ ਕੇ ਦੇਖੋ ਕਿਵੇਂ ਸਿਸਟਮੈਟਿਕ ਢੰਗ ਦੇ ਨਾਲ ਨੋਟਾਂ ਨੂੰ ਜਿਹੜਾ ਬਣਾਇਆ ਗਿਆ ਟਾਰਗੇਟ ਕਿ ਵੀ ਨੋਟ ਰਾਹੀਂ ਕਰੋਨਾ ਫੈਲਦੀ ਹੈ, ਔਰ ਕਿਆ ਪਤਾ ਲੱਗਾ ਨੋਟਾਂ ਨਾਲ ਕਰੋਨਾ ਦਾ, ਮੈਂ ਫਾਲਤੂ ਹੈ। ਔਰ ਸਿਰਫ ਟਰੇਸ ਕਰਦੇ ਕਰਦੇ ਜਾ ਕੇ ਟਰੇਸ ਹੋ ਗਿਆ ਕਿ ਸਭ ਤੋਂ ਪਹਿਲਾਂ WHO ਨੇ ਕਿਹਾ ਕਿ ਨੋਟਾਂ ਰਾਹੀਂ ਕਰੋਨਾ ਫੈਲਦੀ ਹੈ, ਤਾਂ ਅਲਟੀਮੇਟਲੀ ਨੋਟਾਂ ਦੇ ਖਿਲਾਫ ਸਾਰੇ। ਫਿਰ ਅਖਬਾਰਾਂ ਤੋਂ ਕਰੋਨਾ ਫੈਲਦੀ ਹੈ, ਕਿਉਂਕਿ ਅਖਬਾਰ ਮਾੜਾ ਮੋਟਾ ਲੋਕਾਂ ਨੂੰ ਐਜੂਕੇਟ ਕਰ ਦਿੰਦੇ ਆ, ਅਖਬਾਰਾਂ ਬੰਦ ਕਰ ਦਿਓ ਤੇ ਸਾਡੀਆਂ ਬਕਵਾਸ ਚੈਨਲਾਂ ਜਿਹੜੀ ਚੈਨਲਾਂ ਦੀ ਬਕਵਾਸ ਸੁਣੋ, ਤੇ ਸਾਰਾ ਨਾ ਸਾਰਾ ਕਿਤੇ ਨਾ ਕਿਤੇ ਫਿਰ ਵਾਲੀ ਗੱਲ ਜਿਹੜੀ ਕਿ ਗਵਰਨਰ RBI ਦਾ ਗਵਰਨਰ ਆ ਕੇ ਐਡ ਦੇ ਰਿਹਾ, ਐਡ ਕਰ ਰਿਹਾ TV ਦੇ ਉੱਪਰ ਵੀ ਕੈਸ਼ਲੈਸ ਅਕਾਊਂਟ, ਕਿਤੇ ਨਾ ਕਿਤੇ ਸਾਰੀ ਦੀ ਸਾਰੀ ਪਿੱਛੇ ਜਿਹੜਾ ਹੈ ਉਹ ਆਧਾਰ ਕਾਰਡ ਸ਼ੁਰੂ ਹੋਇਆ ਗਲੋਬਲਾਈਜੇਸ਼ਨ ਦੇ ਅੰਦਰ, ਆਧਾਰ ਕਾਰਡ ਤੋਂ ਅੱਗੇ ਹੌਲੀ ਹੌਲੀ ਚਿਪ ਚਿਪ ਤੇ ਆ ਰਹੀ ਗੱਲ ਵੀ ਚਿਪ ਚਿਪ ਫਿੱਟ ਕਰਾਂਗੇ ਅਸੀਂ, ਚਿਪ ਨਾਲ ਪੂਰਾ ਮੋਨੀਟਰ ਕਰੋ। ਬਹੁਤ ਸਾਰੀਆਂ ਕੰਪਨੀਆਂ ਚਿਪ ਲਾ ਰਹੀਆਂ ਨੇ, ਚਾਈਨਾ ਦੇ ਅੰਦਰ ਵੀ ਚਿਪ ਦਾ ਟ੍ਰਾਇਲ ਹੋ ਚੁੱਕਿਆ, ਔਰ ਕਈ ਕੰਟਰੀਆਂ ਦੇ ਅੰਦਰ ਚਿਪ ਦਾ ਟ੍ਰਾਇਲ ਹੋ ਰਿਹਾ ਕਿ ਬੰਦੇ ਦੇ ਅੰਦਰ ਚਿਪ ਲਾਓ, ਉਹਦੇ ਨਾਲ ਜੋ ਮਰਜ਼ੀ ਕਰੋ, ਉਹਨੂੰ ਮੋਨੀਟਰ ਕਰੋ, ਉਹਨੂੰ ਗਵਰਨ ਕਰੋ, ਉਹਨੂੰ ਮੋਡੀਫਾਈ ਕਰੋ, ਉਹਦੀ ਮੈਂਟੈਲਿਟੀ ਨੂੰ, ਮਾਨਸਿਕਤਾ ਨੂੰ, ਉਹਦੇ ਸਾਰੀ ਬਾਡੀ ਨੂੰ। ਤਾਂ ਕਿਤੇ ਨਾ ਕਿਤੇ ਇੱਦਾਂ ਦੀ ਇਕਨੋਮੀ ਲੈ ਕੇ ਆਉਣਾ ਚਾਹੁੰਦੇ ਜਿੱਥੇ ਉਹ ਮਨੁੱਖ ਜਾਂ ਤਾਂ ਉਹ ਬੰਦੇ ਦੀ ਬਜਾਏ ਰੋਬਟ ਬਣਾਉਣਾ ਚਾਹੁੰਦੇ, ਰੋਬਟ ਲਿਆਉਣਾ ਚਾਹੁੰਦੇ, ਉਹਨੂੰ ਕਹਿੰਦੇ ਆਰਟੀਫਿਸ਼ਲ ਇੰਟੈਲੀਜੈਂਸ। ਆਰਟੀਫਿਸ਼ਲ ਇੰਟੈਲੀਜੈਂਸ ਡਿਜੀਟਲਾਈਜੇਸ਼ਨ ਜਿਹੜੀ ਹੈ ਉਹ ਕੱਲ੍ਹ ਦੀ ਇਕਨੋਮੀ ਦਾ ਕੇਂਦਰੀ ਤੁਰਾ ਨੇ, ਲੇਕਿਨ ਜਿਹੜਾ ਕੰਮ ਆਰਟੀਫਿਸ਼ਲ ਇੰਟੈਲੀਜੈਂਸ ਜਾਂ ਰੋਬਟ ਨਹੀਂ ਕਰ ਸਕਦਾ, ਫਿਰ ਉਹ ਕਹਿੰਦੇ ਰੋਬਟ ਲਾਈਕ ਮਨੁੱਖ ਲੈ ਕੇ ਆਓ, ਉਹ ਮਨੁੱਖ ਲੈ ਕੇ ਆਓ ਜਿਹੜੇ ਰੋਬਟ ਵਰਗੇ ਹੋਣ, ਉਹ ਕੋਈ ਕੁਐਸਚਨ ਕਿੰਤੂ ਪਰੰਤੂ ਨਾ ਕਰਨ, ਉਹ ਕੋਈ ਆਜ਼ਾਦ ਮਾਈਂਡਡ ਨਾ ਹੋਣ, ਇੰਡੀਪੈਂਡੈਂਸ ਮਾਈਂਡਡ ਨਾ ਹੋਣ, ਉਹ ਸਾਡੇ ਇੱਕ ਗੁਲਾਮ ਹੋਣ, ਜਿਹੜੇ ਪੁਰਾਣੇ ਗੁਲਾਮ ਸਰਕਾਰਾਂ ਨਾਲ ਬੰਨਦੇ ਸੀਗੇ, ਅਸੀਂ ਗੁਲਾਮ ਸਾਡੀ ਚਿੱਪ ਨਾਲ ਬੰਨੇ ਹੋਣ, ਅਸੀਂ ਚਿੱਪ ਦੇ ਰਾਹੀਂ ਹਰ ਥਾਂ ਤੇ ਬੈਠੇ ਬੰਦੇ ਨੂੰ ਵਾਸ਼ਿੰਗਟਨ 'ਚ ਬੈਠ ਕੇ ਗਵਰਨ ਕਰ ਸਕੀਏ। ਈਵਨ ਲੋਕਾਂ ਨੂੰ ਇਹ ਡਾਊਟ ਹੈ ਜਿਹੜਾ 6 ਫੁੱਟ ਦਾ ਡਿਸਟੈਂਸ ਕਿਹਾ ਜਾ ਰਿਹਾ, 6 ਫੁੱਟ ਦਾ ਡਿਸਟੈਂਸ ਜਿਹੜਾ ਕਿਤੇ ਨਾ ਕਿਤੇ ਚਿੱਪ ਨਾਲ ਜੁੜਿਆ ਹੋਇਆ, ਉਹ 6 ਫੁੱਟ ਦੇ ਅਗਰ ਨੇੜੇ ਹੋਏਗਾ ਬੰਦਾ ਤਾਂ ਚਿੱਪ ਕੰਮ ਨਹੀਂ ਕਰੇਗੀ। ਤੁਸੀਂ ਕਿਸੇ ਬੰਦੇ ਨੂੰ ਅਗਰ ਟਰੈਕ ਕਰਨਾ ਚਾਹੁੰਦੇ ਹੋ ਤਾਂ 6 ਫੁੱਟ ਤੋਂ ਅਗਰ ਡਿਸਟੈਂਸ ਘੱਟ ਹੋਏਗਾ ਉਹ ਕਨਫਿਊਜ਼ ਹੋਏਗੀ, ਉਹ ਕਿਤੇ ਨਾ ਕਿਤੇ ਸਾਰੀ ਚੀਜ਼ ਦੇ ਅੰਦਰ ਹਰ ਚੀਜ਼ ਦੇ ਅੰਦਰ ਕਿਤੇ ਨਾ ਕਿਤੇ ਕੁਝ ਗੱਲ ਜਿਹੜੀ ਆ ਸੋਚੀ ਸਮਝੀ ਜਿਹੜੀ ਮਾਨਸਿਕਤਾ ਆ ਰਹੀ ਹੈ, ਤੇ ਉਹਦੇ 'ਚ ਠੀਕ ਹੈ, ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਬਹੁਤ ਸਾਰੀਆਂ ਗੱਲਾਂ ਕਲੀਅਰ ਨਹੀਂ ਹੋ ਰਹੀਆਂ, ਲੇਕਿਨ ਇਹ ਜਿਹੜੀ ਜਿਸ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਦੁਨੀਆ 'ਚ ਬਹੁਤ ਸਾਰੇ ਸਾਇੰਟਿਸਟ ਜਿਹੜੇ ਨੇ ਆਲਰੇਡੀ ਗੱਲ ਕਰ ਰਹੇ ਹੈ, ਔਰ ਈਵਨ ਇਹ ਕੋਰੋਨਾ ਵਾਇਰਸ ਦਾ ਫਨੋਮਨਾ ਹੋਣ ਤੋਂ ਪਹਿਲਾਂ ਕੁਝ ਸਾਇੰਟਿਸਟਾਂ ਨੇ ਵਾਰਨ ਕਰਤਾ ਸੀਗਾ ਕਿ ਅੱਗੇ ਇੱਕ ਨਵੀਂ ਕਿਸਮ ਦੀ ਇਕਨੋਮੀ ਆ ਰਹੀ ਹੈ ਜਿਹਨੂੰ ਕਿ ਅਸੀਂ ਗਲੋਬਲ ਗਵਰਨੈਂਸ ਕਹਿੰਦੇ ਹਾਂ ਜਾਂ ਜਿਹਨੂੰ ਆਪਾਂ ਡਿਜੀਟਲ ਇਕਨੋਮੀ ਕਹਿੰਦੇ ਹਾਂ, ਜਿਹਦੇ ਅੰਦਰ ਪੁਰਾਣੀ ਇਕਨੋਮੀ ਜਿਹੜੀ ਹੈ ਉਹ ਡਿਸਟਰੋਇ ਜਾਏਗੀ। ਇਹ ਹੋਲਸੇਲ ਡਿਸਟ੍ਰਕਸ਼ਨ ਤੋਂ ਬਿਨਾਂ ਨਵੀਂ ਇਕਨੋਮੀ ਆ ਹੀ ਨਹੀਂ ਸਕਦੀ, ਕਿਉਂਕਿ ਛੋਟੀਆਂ ਮੋਟੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹਨਾਂ ਦੀਆਂ ਉਹ ਫੇਲ ਹੋ ਚੁੱਕੀਆਂ ਨੇ,
ਪੁਰਾਣੀ ਇਕਨੋਮੀ ਨੂੰ ਡਿਸਟਰੋਏ ਕਰੋ ਇੱਕ ਵਾਰੀ, ਉਹਦੇ ਜੋ ਵੀ ਕੰਸੀਕੁਐਂਸਿਸ ਹੋਣਗੇ ਉਹ ਚੱਲੋ ਨਵੀਂ ਕਿਸਮ ਦੀ ਇਕਨੋਮੀ ਲੈ ਕੇ ਆਓ। ਤੇ ਡਾਕਟਰ ਸਾਹਿਬ, ਇਹ ਸਾਰੇ ਹਾਲਾਤ ਚੋਂ ਆਮ ਪਬਲਿਕ ਕੀ ਕਰੇ? ਆਮ ਪਬਲਿਕ ਕੀ ਆਪਣੇ ਆਪ ਦਾ ਬਚਾਅ ਕਿਵੇਂ ਕਰ ਸਕਦੀ ਹੈ, ਉਹਦੇ ਬਾਰੇ ਆਮ ਲੋਕਾਂ ਨੂੰ, ਆਮ ਦਰਸ਼ਕਾਂ ਨੂੰ ਤੁਸੀਂ? ਦੇਖੋ, ਬਹੁਤ ਬਹੁਤ ਇਹ ਬਹੁਤ ਤੁਹਾਡਾ ਸਹੀ ਸਵਾਲ ਹੈ ਇਹ ਕਿ ਅਸੀਂ ਹੁਣ ਇਹਦਾ ਜਵਾਬ ਕਿਵੇਂ ਦਈਏ। ਜੇ ਗੱਲ ਇਹ ਹੈਗੀ ਇੱਦਾਂ, ਕਿਉਂਕਿ ਇਹ ਗੱਲ ਕੋਈ ਮੈਂ ਨਹੀਂ ਕਹਿ ਰਿਹਾ, ਆਪਣੇ ਮੇਰੀ ਆਪਣੀ ਅੰਡਰਸਟੈਂਡਿੰਗ 'ਚ ਕੁਛ ਵੀ ਨਹੀਂ ਹੈ, 1% ਵੀ ਨਹੀਂ ਹੈ। ਮੈਂ ਤਾਂ ਜੋ ਸਾਇੰਟਿਸਟ ਵਰਲਡ ਦੇ ਸਾਇੰਟਿਸਟਾਂ ਨੂੰ ਸੁਣਿਆ ਉਹਦੇ ਉੱਪਰ ਆਧਾਰਿਤ ਹੈ। ਉਹਦਾ ਮਤਲਬ ਉਹ ਸਾਇੰਟਿਸਟ ਜਿਹੜੇ ਪੂਰੀ ਦੁਨੀਆ ਦੇ ਅੰਦਰ, ਅਮੈਰੀਕਾ ਦੇ ਅੰਦਰ ਤਾਂ ਓਪਨ ਡੈਮੋਸਟ੍ਰੇਸ਼ਨ ਹੋ ਰਹੀਆਂ ਨੇ, ਓਪਨ ਲੋਕਾਂ ਨੇ ਗਲੀਆਂ ਜਾ ਕੇ ਇਹ ਗੱਲ ਕਹੀ ਆ, ਆਹੀ ਗੱਲ ਜਿਹੜੀ ਹਿਊਮੈਨਿਟੀ ਜਵਾਬ ਕਿਵੇਂ, ਮੈਂ ਸਮਝਦਾ ਕਿ ਹਿਊਮੈਨਿਟੀ ਉਹਦਾ ਜਵਾਬ ਦੇਣਾ ਬਣਦਾ। ਔਰ ਮੈਂ ਜਦੋਂ ਇਹ ਗੱਲ ਕਹਿ ਰਿਹਾ ਕਿ ਉਹਨਾਂ ਦੀ ਝੂਠ ਸੋਚੀ ਸਮਝੀ ਗੱਲ ਹੈ, ਤਾਂ ਮੈਂ ਬਿਲਕੁਲ ਇਹ ਨਹੀਂ ਕਹਿ ਰਿਹਾ ਕਿ ਉਹ ਕਾਮਯਾਬ ਹੋ ਜਾਣਗੇ। ਮੈਨੂੰ 100% ਇਸ ਗੱਲ ਦਾ ਕੌਨਫੀਡੈਂਸ ਹੈ। ਮੈਂ ਜੋ ਇਤਿਹਾਸ ਦੇਖਦਾ ਮਨੁੱਖਤਾ ਦਾ, ਤਾਂ ਇਹੋ ਜਿਹੇ ਜ਼ੁਲਮ ਨੇ, ਇਹੋ ਜਿਹੀ ਜਿਹੜੇ ਜ਼ਾਲਮ ਨੇ ਜਿਹੜੇ ਆਪਣੇ ਆਪ ਨੂੰ ਬੜੇ ਪਾਟੇਗਾ ਸਮਝਦੇ ਸੀਗੇ ਸਿਕੰਦਰ ਵਰਗੇ, ਉਹ ਆਏ ਤੇ ਗਏ, ਇਹ ਵੀ ਐਂ ਉੜ ਜਾਣਗੇ ਕਿਤੇ ਨਾ ਕਿਤੇ। ਤੇ ਮਨੁੱਖਤਾ ਦੇ ਅੰਦਰ ਉਹ ਚਿਤਨ ਲੋਕ, ਉਹ ਯੋਧੇ ਲੋਕ ਜਿਹੜੇ ਨੇ, ਉਹ ਇਹਦਾ ਜਵਾਬ ਦੇਣਗੇ ਔਰ ਮਨੁੱਖਤਾ ਵੀ ਉਹਨਾਂ ਦਾ ਸਾਥ ਦੇਗੀ। ਔਰ ਇਹਦਾ ਸਪਸ਼ਟ ਐਵੀਡੈਂਸ ਆ ਰਹੀ ਹੈ, ਅੱਜ ਕੱਲ੍ਹ ਐਵੀਡੈਂਸ ਉਹ ਕਰਾਇਆ ਗਿਆ, ਸਰਵੇ ਕਰਾਇਆ ਗਿਆ ਅਮਰੀਕਾ ਦੇ ਅੰਦਰ, 50% ਲੋਕਾਂ ਨੇ ਅੱਜ ਡਰਦੇ ਮਾਹੌਲ 'ਚ ਵੀ ਰਿਫਿਊਜ਼ ਕਰਤਾ ਕਿ ਅਸੀਂ ਕਰੋਨਾ ਵੈਕਸੀਨ ਨਹੀਂ ਲਵਾਵਾਂਗੇ। 50% ਇਮੈਜਿਨ ਕਰੋ ਮਨੁੱਖਤਾ ਕਿੰਨਾ ਅਕਿਊਟਲੀ ਅਬਜ਼ਰਵ ਕਰ ਰਹੀ ਹੈ ਇਸ ਗੱਲ ਨੂੰ। ਇੰਨੇ ਡਰੇ ਹੋਏ ਹੋਣ ਦੇ ਬਾਵਜੂਦ 50% ਮਨੁੱਖਾਂ ਨੇ ਕਿਹਾ, 50% ਅਮੈਰੀਕਨ ਨੇ ਕਿਹਾ ਕਿ ਅਸੀਂ ਵੈਕਸੀਨ ਨਹੀਂ ਲਵਾਵਾਂਗੇ। 40% ਰਿਪਬਲਿਕਨ ਨੇ ਇਹ ਸਾਰੀ ਗੱਲ ਕਹੀ ਕਿ ਜੋ ਹੈਗਾ ਸਾਰਾ ਬਿਲ ਗੇਟਸ ਦਾ ਖੜਾ ਕੀਤਾ ਹੋਇਆ। ਤਾਂ ਕਿਤੇ ਨਾ ਕਿਤੇ ਮਨੁੱਖਤਾ ਬਹੁਤ ਮਨੁੱਖਤਾ ਬੇਵਕੂਫ ਨਹੀਂ ਹੈ। ਠੀਕ ਹੈ, ਤੁਸੀਂ ਭੋਲੇ ਭੋਲੇ ਲੋਕਾਂ ਨੂੰ ਬੇਵਕੂਫ ਆਰਜ਼ੀ ਤੌਰ ਤੇ ਬਣਾ ਰਹੇ ਹੋ, ਲੇਕਿਨ ਇਹ ਗੱਲ ਸਪਸ਼ਟ ਹੋਇਆ ਕਿ ਮਨੁੱਖਤਾ ਦਾ ਜਵਾਬ ਦੇਗੀ। ਹੁਣ ਜਵਾਬ ਕੀ ਦੇਣਾ ਚਾਹੀਦਾ ਮੇਰੇ ਹਿਸਾਬ ਨਾਲ, ਜਿਹੜਾ ਮੇਰੇ ਮੋਟਾ ਮੋਟਾ ਜਿਹੜੀ ਤਸਵੀਰ ਬਣਦੀ ਹੈ ਕਿ ਵੈਕਸੀਨੇਸ਼ਨ ਦੀ ਮੁਖਾਲਫਤ ਕਰਨੀ ਚਾਹੀਦੀ ਇਸ ਲੈਵਲ ਤੇ ਜਾ ਕੇ ਕਿ ਵੈਕਸੀਨੇਸ਼ਨ ਮਰਜ਼ੀ ਨਾਲ ਮਰਜ਼ੀ ਤੋਂ ਬਣਾਉਣ ਲੱਗ ਸਕੇ। ਵੈਕਸੀਨੇਸ਼ਨ ਦੀ ਕੋਈ ਕੰਪਲਸਰੀ ਜੋੜ, ਕੋਈ ਇਹੋ ਜਿਹੀ ਵਾਇਰਸ ਨਹੀਂ ਜਿਹੜੀ ਮਨੁੱਖਤਾ ਨੂੰ ਖਾ ਜਾਂਦੀ ਹੈ, ਮਨੁੱਖਤਾ ਦਾ ਵਾਸਤਾ ਦੇ ਕੇ ਜੇ ਤੁਸੀਂ ਬਿਮਾਰ ਹੋ ਤਾਂ ਮਨੁੱਖਤਾ ਨੂੰ ਥ੍ਰੈਟ ਆ ਗਈ ਬੜੀ, ਐਸੇ ਇਹੋ ਜਿਹੀ ਕੋਈ ਥ੍ਰੈਟ ਨਹੀਂ ਜਿਹੜੀ ਵੈਕਸੀਨ ਕੰਟਰੋਲ ਕਰ ਲੈਂਦਾ। ਪਹਿਲੀ ਗੱਲ ਥ੍ਰੈਟ ਹੁੰਦੀ ਹੀ ਨਹੀਂ ਇਹੋ ਜਿਹੀ ਕੋਈ, ਦੂਜੀ ਗੱਲ ਜੇ ਥ੍ਰੈਟ ਹੋਵੇ ਵੀ ਤਾਂ ਵੈਕਸੀਨ ਕੋਈ ਅੱਜ ਤੱਕ ਕੋਈ ਹਿਸਟਰੀ ਨਹੀਂ ਹੈਗੀ ਕਿ ਵੈਕਸੀਨ ਨੇ ਥ੍ਰੈਟ ਕਰ। ਪਰ ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਰੋਕਣ ਲੱਗਿਆ ਕਿ ਜਦੋਂ ਭਾਰਤ ਵਿੱਚ ਭਾਰਤ ਸਰਕਾਰ ਦਾਅਵਾ ਕਰਦੀ ਹੈ ਕਿ ਪੋਲੀਓ ਦੀ ਵੈਕਸੀਨੇਸ਼ਨ ਨਾਲ ਅਸੀਂ ਪੋਲੀਓ ਖਤਮ ਕਰ ਲਿਆ, ਪਰ ਤੁਸੀਂ ਕਹਿ ਰਹੇ ਹੋ ਕਿ ਵੈਕਸੀਨੇਸ਼ਨ ਕੋਈ ਇਹਦਾ ਹੱਲ ਨਹੀਂ ਜਾਂ ਇਹਦਾ ਕੋਈ ਜ਼ਰੂਰੀ ਨਹੀਂ ਲੱਗਾ। ਦੇਖੋ ਇਹ ਗੱਲ ਥੋੜ੍ਹੀ ਜਿਹੀ ਸਾਈਡ ਟਰੈਕ ਚਲੀ ਹੋ ਜਾਏਗੀ, ਮੈਂ ਪੋਲੀਓ ਦੀ ਗੱਲ ਆਪਾਂ ਕਰ ਸਕਦੇ ਹਾਂ, ਲੇਕਿਨ ਥੋੜ੍ਹੀ ਸਾਈਡ ਟਰੈਕ ਹੋ ਜਾਏਗੀ। ਅੱਜ ਤੱਕ ਕੋਈ ਗੁੱਡ ਐਗਜ਼ਾਮਪਲ ਹੈ ਵੈਕਸੀਨ ਦੀ ਹੋਗੀ ਸਮਾਲ ਪੌਕਸ ਦੀ, ਪੋਲੀਓ ਕੋਈ ਗੁੱਡ ਐਗਜ਼ਾਮਪਲ ਨਹੀਂ ਹੈ। ਪੋਲੀਓ ਇਜ਼ ਅ ਵੈਰੀ ਬੈਡ ਐਗਜ਼ਾਮਪਲ, ਜਿਹਨੂੰ ਕਹਿੰਦੇ ਬੋਸਟ ਕਰਦੇ ਸੀ। ਪੋਲੀਓ ਨੂੰ ਖਤਮ ਕਰਨ ਵਾਸਤੇ ਇੱਕ ਚੀਜ਼ ਚਾਹੀਦੀ ਸੀ ਕਿ ਜਿਹੜਾ ਆਲੇ ਦੁਆਲੇ ਹਾਈਜੀਨ ਹੋਵੇ। ਪੋਲੀਓ ਹੁੰਦੀ ਹੈ ਕਿ ਜਦੋਂ ਮਨੁੱਖੀ ਮਲ, ਮਨੁੱਖੀ ਲੈਟਰਿਨ ਤਾਜ਼ਾ ਮਨੁੱਖੀ ਮੂੰਹ ਤੱਕ ਪਹੁੰਚਦੀ ਹੈ। ਉਹ ਕਿਵੇਂ ਪਹੁੰਚਦੀ ਹੈ? ਜਦੋਂ ਆਲੇ ਦੁਆਲੇ ਗੰਦਗੀ ਹੁੰਦੀ ਹੈ ਤੇ ਮਨੁੱਖੀ ਲੈਟਰਿਨ ਮੁੱਖੀ, ਜੇ ਤੁਸੀਂ ਸਮਾਜ ਦੇ ਅੰਦਰ ਹਾਈਜੀਨ ਕ੍ਰੀਏਟ ਕਰ ਦੋ ਤਾਂ ਪੋਲੀਓ ਕੀ ਪੋਲੀਓ ਵਰਗੀਆਂ ਸਾਰੀਆਂ ਬਿਮਾਰੀਆਂ ਉੱਡ ਜਾਂਦੀਆਂ ਨੇ। ਟਾਈਫਾਇਡ ਫੀਵਰ ਉੱਡ ਜਾਂਦਾ ਹੈ, ਪੀਲੀਆ ਏ ਤੇ ਈ ਉੱਡ ਜਾਂਦਾ ਹੈ, ਪੋਲੀਓ ਉੱਡ ਜਾਂਦੀ ਹੈ। ਪਹਿਲੀ ਗੱਲ ਤਾਂ ਉਹ ਅਸਲ ਰਸਤਾ ਹੈ ਵੈਕਸੀਨ। ਨੰਬਰ 2 ਤੇ ਓਰਲ ਪੋਲੀਓ ਡਰੋਪਸ ਦੁਨੀਆ 'ਚ ਬਹੁਤ ਮੁਲਕਾਂ 'ਚ ਬੈਂਡ ਨੇ, ਜਿਹੜੇ ਸਾਡੇ ਧੱਕੇ ਨਾਲ ਇੱਕ ਇੱਕ ਡੋਜ਼ ਨਹੀਂ, ਇੱਕ ਇੱਕ ਬੱਚੇ ਨੂੰ 25-25 ਡੋਜ਼ਾਂ ਪਿਆਤੀਆਂ ਗਈਆਂ ਨੇ। ਉਹਦੇ ਨੈੱਟ ਰਿਜ਼ਲਟ ਕੀ ਹੋਇਆ ਕਿ ਪੋਲੀਓ ਵੈਕਸੀਨ ਖੁਦ ਪੋਲੀਓ ਕਰ ਰਿਹਾ ਹੁਣ। ਘੱਟੋ ਘੱਟ ਵੀ 40-50,000 ਕੇਸ ਪੋਲੀਓ ਦੇ ਹੋ ਰਹੇ ਹੈ ਹਰ ਸਾਲ, ਜਿਹੜੇ ਕਿ ਪੋਲੀਓ ਵੈਕਸੀਨ ਕਰਕੇ ਹੋ ਰਹੇ ਹੈ, ਕਿਉਂਕਿ ਉਹ ਵੈਕਸੀਨ ਅਸੀਂ ਇੰਨੀ ਜ਼ਿਆਦਾ ਓਵਰਲੋਡ ਕਰਤੀ ਜਿਹੜੀ ਅੰਤੜੀਆਂ ਨੂੰ, ਉਹ ਖੁਦ ਜਿਹੜੀ ਹੈ ਜਿਹੜੀ ਚੀਜ਼ ਨੂੰ ਇੱਕ ਸਿੰਪਲ ਹਾਈਜੀਨ ਨਾਲ ਟ੍ਰੀਟ ਕੀਤਾ ਜਾ ਸਕਦਾ ਸੀਗਾ, ਉਹਨੂੰ ਅਸੀਂ ਖਤਰਨਾਕ ਟੈਕਨੀਕ ਨਾਲ ਟ੍ਰੀਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦਾ ਨੈੱਟ ਰਿਜ਼ਲਟ ਅੱਗੇ ਪਤਾ ਨਹੀਂ ਕੀ ਹੋਣਾ, ਉਸ ਬਾਰੇ ਤੇ ਕੀ ਸ਼ਕਲ ਲੈਣੀ ਹੈ। ਸਾਰੇ ਪੱਛਮੀ ਮੁਲਕਾਂ ਦੇ ਅੰਦਰ ਓਰਲ ਪੋਲੀਓ ਡਰੋਪਸ ਬੈਠੇ, ਇੰਜੈਕਸ਼ਨ ਹੈ ਜੇ ਕਿਤੇ ਹੈਗਾ ਤਾਂ, ਇੰਜੈਕਸ਼ਨ ਹੈ ਉਹ ਵੀ ਵਲੰਟਰੀ ਹੈ, ਇੰਜੈਕਸ਼ਨ ਕਿਸੇ ਨੇ ਲਾਉਣਾ ਤਲਵਾ ਲਓ, ਲੇਕਿਨ ਪੋਲੀਓ ਡਰੋਪਸ ਬੈਂਡ ਨੇ। ਔਰ ਹੁਣ ਇਹਦੇ ਅੰਦਰ ਜਿਹੜੀ ਬਹੁਤ ਸਾਰੀ ਆਵਾਜ਼ ਉੱਠ ਰਹੀ ਕਿ ਇਹਨਾਂ ਮੁਲਕਾਂ 'ਚ ਵੀ ਬੈਂਡ ਹੋਣੀ ਚਾਹੀਦੀਆਂ, ਲੇਕਿਨ ਉਹ ਅਜੇ ਬੈਂਡ ਨਹੀਂ ਕਰਦੇ, ਅਜੇ ਵੀ ਪਈ ਜਾ ਰਹੇ ਹਨ। ਇਸ ਕਰਕੇ ਪੋਲੀਓ ਦੀ ਡਿਟੇਲ ਆਪਾਂ ਗੱਲ ਕਰ ਲਾਂਗੇ, ਲੇਕਿਨ ਪੋਲੀਓ ਵੈਕਸੀਨ ਕੋਈ ਗੁੱਡ ਐਗਜ਼ਾਮਪਲ ਨਹੀਂ ਹੈ, ਇਟਸ ਅ ਵੈਰੀ ਬੈਡ ਐਗਜ਼ਾਮਪਲ। ਠੀਕ ਹੈ, ਕੋਈ ਇੱਕ ਐਗਜ਼ਾਮਪਲ ਹੁਣ ਤੱਕ ਦੀ ਗੁੱਡ ਐਗਜ਼ਾਮਪਲ ਹੈ ਸਮਾਲ ਪੌਕਸ, ਕੋਈ ਹੋਰ ਨਹੀਂ। ਪਲੇਗ ਆਪਣੇ ਆਪ ਖਤਮ ਹੋਈ ਹੈ, ਪਲੇਗ ਨੂੰ ਕਿਸੇ ਨੇ ਖਤਮ ਨਹੀਂ ਕੀਤਾ। ਕਲਰਾ ਆਪਣੇ ਆਪ ਖਤਮ ਹੋਇਆ, ਕਿਸੇ ਨੇ ਖਤਮ ਨਹੀਂ ਕੀਤਾ। ਇਸ ਜੇ ਕਹੇ ਵੀ ਪਲੇਗ ਨੂੰ ਸਾਇੰਟਿਸਟਾਂ ਨੇ ਖਤਮ ਕਰਤਾ ਤਾਂ ਗਲਤ ਹੈ। ਇੱਕ ਪਲੇਗ ਖਤਮ ਹੋਈ ਹੈ ਆਪਣੇ ਢੰਗ ਦੇ ਨਾਲ ਕਿ ਅਸੀਂ ਚੂਹਿਆਂ ਨੂੰ ਆਪਣੇ ਆਲੇ ਦੁਆਲੇ ਤੋਂ ਘਟਾਇਆ, ਚੂਹੇ ਘਟਣ ਨਾਲ ਪਲੇਗ ਜਿਹੜੀ ਉਹ ਖਤਮ ਹੋ ਗਈ। ਹਜਾ ਜਿਹੜਾ ਹੈ ਉਹ ਹਾਈਜੀਨ ਲੈ ਆਇਆ ਸੀ ਪਾਣੀ ਡਰਿੰਕਿੰਗ ਵਾਟਰ ਦੇ ਅੰਦਰ, ਉਹਦੇ ਨਾਲ ਹਜਾ ਖਤਮ ਹੋ ਗਿਆ। ਇਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ, ਵੈਕਸੀਨ ਕੰਟਰੋਲ ਤਾਂ ਬਹੁਤ ਥੋੜੀਆਂ ਬਿਮਾਰੀਆਂ ਨੇ, ਬਹੁਤ ਸਾਰੀਆਂ ਬਿਮਾਰੀਆਂ ਤੁਹਾਡੇ ਰਹਿਣ ਸਹਿਣ ਦੇ ਢੰਗ ਤਰੀਕੇ ਜਦੋਂ ਠੀਕ ਹੋ ਜਾਂਦੇ ਆ ਤਾਂ ਉਦੋਂ ਜਿਹੜੀ ਹੈ ਉਹ ਖਤਮ ਹੋ ਜਾਂਦੀਆਂ ਆਪਣੇ ਆਪ।
ਡਾਕਟਰ ਸਾਹਿਬ, ਇਹਦਾ ਮਤਲਬ ਕਿ ਤੁਹਾਡਾ ਕਹਿਣਾ ਹੈ ਕਿ ਜਿਹੜੀ ਕਰੋਨਾ ਦੀ ਵੈਕਸੀਨੇਸ਼ਨ ਤਿਆਰ ਕਰਨ 'ਤੇ ਸਾਰੀ ਦੁਨੀਆ ਦਾ ਜ਼ੋਰ ਲੱਗਾ ਹੋਇਆ ਹੈ। ਚਾਈਨਾ ਆਪਣੇ ਲੈਵਲ 'ਤੇ ਵੈਕਸੀਨੇਸ਼ਨ ਤਿਆਰ ਕਰਨ ਦੀ ਕੋਸ਼ਿਸ਼ ਕਰ ਰਿਹਾ, ਅਮੈਰੀਕਾ ਆਪਣੇ ਲੈਵਲ 'ਤੇ ਲੱਗਾ ਹੋਇਆ, ਹੁਣ ਦਾਵਾ ਵੀ ਕਰਨ ਲੱਗ ਪਿਆ, ਅਮੈਰੀਕਾ ਕਹਿੰਦਾ ਕਿ ਅਸੀਂ ਵੈਕਸੀਨੇਸ਼ਨ ਤਿਆਰ ਕਰ ਰਹੇ ਹਾਂ। ਅਤੇ ਤੁਹਾਡੇ ਮੁਤਾਬਕ ਇਹ ਕਿ ਜਿਹੜੇ ਪੂਰੇ ਦੁਨੀਆ ਦੀ ਜਿਹੜੀ ਮਨੁੱਖਤਾ ਹੈ ਜਾਂ ਆਮ ਆਦਮੀ ਹੈ, ਇਹਨੂੰ ਅਵੋਇਡ ਕਰਨਾ ਚਾਹੀਦਾ ਵੈਕਸੀਨੇਸ਼ਨ? ਨਹੀਂ, ਉਹਦੇ 'ਚ ਜਿਹੜਾ ਹੈ, ਦੇਖੋ ਵੈਕਸੀਨੇਸ਼ਨ ਨੂੰ ਐਸ ਸੱਚ ਅਵਾਇਡ ਕਰਨ ਦਾ ਕੋਈ ਸਾਧਨ ਨਹੀਂ ਹੈ। ਉਹਦੇ 'ਚ ਦੋ ਤਿੰਨ ਗੱਲਾਂ ਕਰਨੀਆਂ ਚਾਹੀਦੀਆਂ ਨੇ। ਪਹਿਲੀ ਗੱਲ ਤਾਂ ਵੈਕਸੀਨ ਦੀ ਸੇਫਟੀ ਔਰ ਇਫੈਕਟਿਵਿਟੀ, ਯਾਨੀ ਕਿ ਵੈਕਸੀਨ ਕਿੰਨਾ ਅਸਰਦਾਇਕ ਹੈ, ਪਹਿਲਾਂ ਪ੍ਰੂਵ ਹੋਇਆ। ਹਾਲੇ ਤੱਕ ਵੈਕਸੀਨ ਬਣਿਆ ਨਹੀਂ ਹੈ, ਪਹਿਲਾਂ ਹੀ ਇਹ ਪ੍ਰਜ਼ੂਮ ਕਰਕੇ ਬੈਠੇ ਵੀ ਵੈਕਸੀਨ ਬਚਾਏਗਾ, ਵੈਕਸੀਨ ਬਚਾਏਗਾ। ਦੇਖੋ, ਤੁਸੀਂ ਇਰਾਦਾ ਦੇਖੋ ਨਾ ਉਹਨਾਂ ਦਾ ਕੀ ਹੈ। ਪਹਿਲੀ ਗੱਲ ਤਾਂ ਵਾਇਰਸ ਦੇ ਆਉਣ ਤੋਂ ਪਹਿਲਾਂ ਵੈਕਸੀਨ ਦੀ ਰਿਸਰਚ ਹੋ ਰਹੀ ਸੀ, ਇਹ ਗੱਲ ਪ੍ਰੂਵ ਹੋ ਗਈ ਕਿ 4 ਸਾਲ 5 ਸਾਲ 6 ਸਾਲ ਪਹਿਲਾਂ ਰਿਸਰਚ ਆਲਰੇਡੀ ਸ਼ੁਰੂ ਹੋ ਚੁੱਕੀ ਸੀ। ਇਸੇ ਵੈਕਸੀਨ ਦੀ ਜਿਹੜੀ ਵੈਕਸੀਨ ਬਣਦਾ ਕਿਸੇ ਵਾਇਰਸ ਦਾ, ਬੜਾ ਹੀ ਜਿਹਨੂੰ ਕਹਿੰਦੇ ਆ ਸਟ੍ਰੇਨ ਸਪੈਸੀਫਿਕ ਹੁੰਦਾ, ਕਿ ਵੈਕਸੀਨ ਦੇ ਅੱਗੇ ਸਭ ਟਾਈਪ ਦਾ ਵੀ ਇੱਕੋ ਹੀ ਵੈਕਸੀਨ ਬਣਦਾ ਜੀ, ਜੋ ਸਟ੍ਰੇਨ ਵੀ ਬਦਲ ਜਾਵੇ, ਕਿਉਂਕਿ ਵਾਇਰਸ ਇਹ ਰੈਸਪੀਰੇਟਰੀ ਵਾਇਰਸ ਨੇ ਬੜੀਆਂ ਨੋਟੋਰੀਅਸ ਨੇ ਇਸ ਮਾਮਲੇ 'ਚ। ਹਰ ਸਾਲ ਥੋੜਾ ਜਿਹਾ ਬਦਲ ਜਾਂਦੀ ਹੈ ਆਪਣੇ ਆਪ ਨੂੰ। ਉਹ ਵਾਇਰਸ ਜਿਹੜੀ ਹੈ ਉਹ ਜਿੱਦਾਂ ਦੇ DNA ਨਾਲ ਰਲਦੀ ਹੈ, ਸਾਡੇ DNA ਦੇ ਨਾਲ ਰਲ ਕੇ ਮਲਟੀਪਲਾਈ ਕਰਦੀ ਹੈ, ਜਿੱਦਾਂ ਦੇ DNA 'ਚੋਂ ਲੰਘੂਗੀ ਉਹ ਉਦਾਂ ਦੀ ਹੋ ਜਾਏਗੀ। ਉਹਦੀ ਆਪਣੀ ਔਕਾਤ ਕੋਈ ਨਹੀਂ ਹੈ, ਵਾਇਰਸ ਦੀ ਆਪਣੀ ਔਕਾਤ ਨਹੀਂ ਹੁੰਦੀ ਕੋਈ ਵੀ। ਮੰਨ ਲਓ ਵਾਇਰਸ ਕਿਸੇ ਐਨੀਮਲ ਦੇ DNA 'ਚੋਂ ਲੰਘੀ ਤਾਂ ਡਿਫਰੈਂਟ ਟਾਈਪ ਦੀ ਹੋ ਜਾਏਗੀ, ਕਿਉਂਕਿ ਸੇਮ ਵਾਇਰਸ ਹਵਾ ਤਾਂ ਸ਼ੇਅਰ ਨਹੀਂ ਕਰ ਸ਼ੇਅਰ ਕਰਦੇ ਨੇ ਸਾਰੇ। ਜਿਹੜੀਆਂ ਸਾਡੀਆਂ ਰੈਸਪੀਰੇਟਰੀ ਵਾਇਰਸ ਨੇ, ਉਹ ਅਸੀਂ ਗੱਲ ਪਹਿਲਾਂ ਸਮਝ ਲਈਏ ਕਿ ਜਿਹੜੀਆਂ ਸਾਡੀ ਸਾਹ ਪ੍ਰਣਾਲੀ ਦੀਆਂ ਵਾਇਰਸ ਨੇ, ਇਹ ਸ਼ੇਅਰਡ ਹੁੰਦੀਆਂ ਨੇ। ਯਾਨੀ ਸ਼ੇਅਰਡ ਮਤਲਬ ਸਾਰੀ ਦੀ ਸਾਰੀ, ਜਿੰਨੀ ਜਿੰਨਾ ਜਾਨਵਰ ਨੇ, ਜਿੰਨੇ ਐਨੀਮਲ ਨੇ, ਸਾਰਿਆਂ ਦੇ। ਮੰਨ ਲਓ ਮੈਂ ਇੱਥੇ ਬੈਠਾ, ਮੇਰੇ ਅੰਦਰ ਕਰੋਨਾ ਦੀ ਵਾਇਰਸ ਹੈ, ਮੇਰੇ ਆਲੇ ਦੁਆਲੇ ਕਿਰਲੀਆਂ ਵੀ ਫਿਰ ਰਹੀਆਂ ਨੇ, ਕੋਈ ਚੂਹਾ ਫਿਰ ਰਿਹਾ, ਕੋਈ ਕਬੂਤਰ ਫਿਰ ਰਿਹਾ, ਕੋਈ ਖੋਤਾ, ਕੋਈ ਘੋੜਾ, ਕੋਈ ਗਧਾ, ਸਭ ਦੀ ਹਵਾ ਸ਼ੇਅਰਡ ਹੈ। ਉਹ ਜਿਹਦਾ ਮਤਲਬ ਹੈ ਵਾਇਰਸ, ਰੈਸਪੀਰੇਟਰੀ ਵਾਇਰਸ ਜਿਹੜੀਆਂ ਹੁੰਦੀਆਂ ਨੇ ਬਹੁਤ ਕੁਕਲੀ ਸ਼ੇਅਰ ਹੋ ਜਾਂਦੀਆਂ ਨੇ, ਤੇ ਜਿੱਦਾਂ ਦੇ ਉਹ ਹੋਸਟ 'ਚੋਂ ਲੰਘਦੀਆਂ ਨੇ, ਜਿੱਦਾਂ ਦੇ ਲੰਘਣਗੀਆਂ, ਉਦਾਂ ਦੇ ਨਾਲ ਉਹਨਾਂ ਦਾ ਸੁਭਾਅ ਬਦਲ ਜਾਂਦਾ। ਤੇ ਵਾਇਰਸ ਸਿਰਫ ਬਣਨੀ ਇੱਕੋ ਹੀ ਸੁਭਾਅ ਦੀ ਵਾਇਰਸ ਦੀ, ਬਹੁਤ ਲੰਬੀ ਚੌੜੀ ਰੇਂਜ ਵਾਇਰਸ ਵੈਕਸੀਨ ਨਹੀਂ ਬਣਦੀ। ਇਹਦਾ ਮਤਲਬ ਹੈ ਤੁਸੀਂ ਅੱਜ ਵੈਕਸੀਨ ਬਣਾਉਣੀ ਸ਼ੁਰੂ ਕਰੋਗੇ, ਜਿਹੜੀ ਅੱਜ ਵਾਇਰਸ ਫੈਲੀ ਹੈ, 2 ਸਾਲ 'ਚ 3 ਸਾਲ ਬਾਅਦ ਜਦੋਂ ਵੈਕਸੀਨ ਲੈ ਕੇ ਆਉਂਗੇ ਤਦ ਨੂੰ ਉਸ ਦਾ ਵਾਇਰਸ ਬਦਲ ਜਾਏ। ਇਹ ਰੈਸਪੀਰੇਟਰੀ ਵਾਇਰਸ ਨੋਨ ਹੈ, ਜਿਹੜੇ ਜਿਹੜਾ ਪੁਰਾਣਾ ਫਲੂ ਦੀ ਵੈਕਸੀਨ ਕਰਦੇ ਆ ਇਹ ਅਮਰੀਕਾ ਦੇ ਅੰਦਰ, ਉਹਦੇ ਬਾਰੇ ਪ੍ਰੂਵ ਹੋ ਗਿਆ ਹੈ ਕਿ ਹਰ ਸਾਲ ਉਹ ਧੱਕੇ ਨਾਲ ਵੈਕਸੀਨ ਵੀ ਲਾਉਂਦੇ ਆ, ਫਲੂ ਸ਼ਾਟ ਵੀ ਲਾਉਂਦੇ ਆ, ਹਰ ਸਾਲ ਫਲੂ ਵੀ ਹੁੰਦਾ, ਹਰ ਸਾਲ ਫਲੂ ਆਉਣੀਆਂ ਮੌਤਾਂ ਹੁੰਦੀਆਂ। ਮਤਲਬ ਕੀ ਤਮਾਸ਼ਾ ਕੀ ਹੈ ਇਹ, ਧੱਕੇ ਨਾਲ ਫਿਰ ਵੀ 50% ਆਬਾਦੀ ਅਮਰੀਕਾ ਦੀ ਰਿਫਿਊਜ਼ ਕਰ ਰਹੀ ਹੈ ਫਲੂ ਦਾ ਵੈਕਸੀਨ ਲਾਉਣ ਤੋਂ, ਕਹਿੰਦੇ ਅਸੀਂ ਲਾਉਂਦੇ ਹਰ ਸਾਲ ਵੈਕਸੀਨ। ਉਹ ਕਿਤੇ ਨਾ ਕਿਤੇ ਇਹ ਫਲੂ ਪਰਟੀਕੁਲਰ ਰੈਸਪੀਰੇਟਰੀ ਵਾਇਰਸ ਦਾ ਜਿਹੜਾ ਵੈਕਸੀਨ ਤਿਆਰ ਕਰਨਾ ਇਟਸੈਲਫ ਬੜਾ ਔਖਾ ਹੈ, ਔਰ ਇਹ RNA ਵਾਇਰਸ ਹੈ, DNA ਵਾਇਰਸ ਦਾ ਵੈਕਸੀਨ ਤਿਆਰ ਕਰਨਾ ਸੌਖਾ ਹੈ, RNA ਵਾਇਰਸ ਦਾ ਵੈਕਸੀਨ ਤਿਆਰ ਕਰਨਾ ਜਿਹੜਾ ਬਹੁਤ ਹੀ ਔਖਾ ਹੈ। ਅੱਜ ਤੱਕ ਕੋਈ ਬਣਿਆ ਨਹੀਂ ਹੈ, ਪਹਿਲਾ RNA ਵਾਇਰਸ ਦਾ ਪਹਿਲਾ ਵੈਕਸੀਨ ਹੋਏਗਾ ਜਿਹੜਾ ਕਾਮਯਾਬ ਹੋਏਗਾ, ਹਾਲੇ ਕਾਮਯਾਬ ਹੋਇਆ ਨਹੀਂ, ਹਾਲੇ ਪ੍ਰਿਲਿਮਿਨਰੀ ਸਟੇਜ ਤੇ ਹੈ, ਤੇ ਪਹਿਲੀ ਦੂਜੀ ਸਟੇਜ ਤੇ ਫਿਰਦਾ, ਤੇ ਪਹਿਲਾਂ ਹੀ ਕਲੇਮ ਕਰ ਰਹੇ ਵੀ ਇਹ ਤਾਂ ਪੂਰੀ ਮਨੁੱਖਤਾ ਨੂੰ ਬਚਾਉਣ ਦਾ ਇੱਕੋ ਸਾਧਨ ਹੈ। ਏਦਾਂ ਥੋੜਾ ਹੁੰਦਾ, ਏਦਾਂ ਨਹੀਂ ਹੁੰਦਾ। ਵੈਕਸੀਨ ਜਿਹੜੀਆਂ ਵਾਇਰਸ ਨੇ ਉਹ ਫੈਲਦੀਆਂ ਨੇ, ਪਾਪੂਲੇਸ਼ਨ ਅਮਿਊਨ ਹੋ ਜਾਂਦੀ ਹੈ, ਅਮਿਊਨ ਹੋਣ ਤੋਂ ਬਾਅਦ ਉਹ ਪੀਕ ਥੱਲੇ ਆਉਂਦੀ ਹੈ, ਤੇ ਉਸ ਤੋਂ ਬਾਅਦ ਖਤਮ ਹੋ ਜਾਂਦੀ ਹੈ। ਤਾਂ ਆਪਣੇ ਆਪ ਜਿਹੜੀ ਹੈ ਇਹਨਾਂ ਨੇ ਖੁਦ ਪ੍ਰੂਵ ਕਰਤਾ ਕਿ ਜਿਹੜਾ ਪਹਿਲੀ ਗੱਲ ਤਾਂ 5% 10% ਤੋਂ ਲੈ ਕੇ 10% ਆਬਾਦੀ ਨੂੰ ਵੱਧ ਇਨਫੈਕਟ ਨਹੀਂ ਕਰਦੇ, ਜ਼ਿਆਦਾ ਮਤਲਬ 90% ਆਬਾਦੀ ਆਲਰੇਡੀ ਇਮਿਊਨ ਹੈ। ਇਹਦਾ ਮਤਲਬ ਕੋਈ ਵਾਇਰਸ ਨਵੀਂ ਨਹੀਂ ਹੈ, ਜੇ ਨਵੀਂ ਵਾਇਰਸ ਹੁੰਦੀ ਕਿਤੇ ਸਸਮਾਂਟ ਨੂੰ ਆਈ ਹੁੰਦੀ ਤਾਂ ਫਿਰ ਤਾਂ 100% ਨੂੰ ਇਨਫੈਕਟ ਕਰਨਾ ਚਾਹੀਦਾ ਸੀਗਾ, ਇਨਫੈਕਟ ਤਾਂ ਹੋ ਰਿਹਾ 4%, 5%, 6%, 10%, ਫਿਰ ਉਸ 10% ਚੋਂ ਵੀ 80% ਅਸਿਮਟੋਮੈਟਿਕ ਨੇ, ਕੋਈ ਸਿਮਟਮ ਨਹੀਂ ਹੋ ਰਿਹਾ, ਵਾਇਰਸ ਜਾ ਰਹੀ ਹੋ ਅੰਦਰ, ਮਲਟੀਪਲਾਈ ਵੀ ਕਰ ਲਈ ਕਿ ਸਿਮਟਮ ਨਹੀਂ ਹੋ ਰਿਹਾ, ਬਾਕੀ 20% ਨੂੰ ਸਿਮਟਮ ਹੋ ਰਹੇ ਉਹ ਹਲਕੇ ਫੁਲਕੇ ਨੇ, ਤੋ ਜਿਸ 1% ਨੂੰ ਸੀਰੀ ਸਿਮਟਮ ਹੋ ਰਹੇ ਆ, ਉਸ ਪਰਸੈਂਟ ਉਹ ਤੋਂ ਅੱਗੇ 10% ਲੋਕ ਮਰ ਰਹੇ ਆ। ਤੋ ਇਹ ਜ਼ਿਆਦਾ ਸਾਰਾ ਫਿਨੋਮੈਨਾ ਜਿਹੜਾ ਇਦਾਂ ਦਾ ਹੁੰਦਾ, ਵੈਕਸੀਨ ਵੁਕਸੀਨ ਨਾਲ ਕੋਈ ਤਲਕ ਨਹੀਂ ਇਹਦਾ, ਨਾ ਕੋਈ ਜਾਇਦਾ ਵੈਕਸੀਨ ਕੋਈ ਰੈਸਪੀਰੇਟਰੀ ਵਾਇਰਸ ਤੋਂ ਬਚਾ ਲੇਗਾ ਤੁਹਾਨੂੰ, ਇਹੋ ਜਿਹਾ ਤਾਂ ਕੋਈ ਸਬੂਤ ਨਹੀਂ ਆਇਆ। ਤੋ ਮਨੁੱਖਤਾ ਨੂੰ ਚਾਹੀਦਾ ਕਿ ਪਹਿਲਾਂ ਉਹਦਾ ਸਬੂਤ ਮੰਗਣ ਕਿ ਦੱਸੋ ਸਬੂਤ ਕੀ ਹੈ ਤੁਹਾਡੇ ਕੋਲੇ ਵੀ ਤੇ ਇਹ ਵੈਕਸੀਨ ਇਫੈਕਟਿਵ ਹੈ, ਫਿਰ ਇਹ ਦੱਸੋ ਵੀ ਸੁਰੱਖਿਅਤ ਹੈ, ਕੀ ਇਹਦਾ ਸਾਈਡ ਇਫੈਕਟ ਨਹੀਂ ਆਇਆ ਕੋਈ। ਔਰ ਸਾਇੰਟਿਸਟ ਇਹ ਕਹਿ ਰਹੇ ਹੈ ਕਿ RNA ਵਾਇਰਸ ਦਾ ਜਦੋਂ ਵੈਕਸੀਨ ਬਣੇਗਾ ਤਾਂ ਲੱਗੇਗਾ ਤਾਂ ਉਹ ਬਹੁਤ ਗਲਤ ਕਿਸਮ ਦੇ ਪ੍ਰਭਾਵ ਆਉਣਗੇ, ਕਿਉਂਕਿ RNA ਵਾਇਰਸ ਜਾ ਕੇ ਸਾਡੇ DNA ਨੂੰ ਡਿਸਟਰਬ ਬਹੁਤ ਕਰਦਾ ਜੀ। ਇਸ ਕਰਕੇ ਇਸ ਗੱਲ ਦਾ ਕੋਈ ਪ੍ਰੂਫ ਨਹੀਂ ਹੈ ਕਿ ਵੈਕਸੀਨ ਇਫੈਕਟਿਵ ਹੋਏਗਾ ਜਾਂ ਵੈਕਸੀਨ ਸੁਰੱਖਿਅਤ ਹੋਏਗਾ, ਹਾਲੇ ਤੱਕ ਕੋਈ ਪ੍ਰੂਫ ਨਹੀਂ ਹੈ, ਹਜੇ ਤਾਂ ਉਹੀ ਉਛਾਲਾ ਮਾਰੀ ਜਾਂਦੇ ਬਿਨਾਂ ਮਤਲਬ ਕਿਸੇ ਪ੍ਰੂਫ ਦੇ। ਇੱਕ ਪਹਿਲੀ ਗੱਲ ਇਹ ਕਰਨੀ ਚਾਹੀਦੀ ਮਨੁੱਖਤਾ ਨੂੰ ਕਿ ਵੈਕਸੀਨ ਜਿਹੜਾ ਸਾਡੇ ਦੇ ਕੋਈ ਕੰਪਲਸਰੀ ਨਹੀਂ ਹੋਣਾ ਚਾਹੀਦਾ। ਸਾਡੀ ਦੂਜੀ ਗੱਲ ਇਹ ਕਰਨੀ ਚਾਹ ਰਹੇ ਹਾਂ, ਇੱਕ ਖਾਸ ਕਿਸਮ ਦਾ ਮਾਡਲ ਲਿਆ ਰਹੀ ਹੈ ਹੈਲਥ ਦਾ, ਜਿਹਦੇ ਅੰਦਰ ਕਹਿੰਦੇ ਅਸੀਂ ਪਹਿਲਾਂ ਐਂਟੀਬਾਇਟਿਕ ਦੇ ਬੇਸ ਸੀਗਾ ਕਿ ਤੁਹਾਨੂੰ ਐਂਟੀਬਾਇਟਿਕ ਬਚਾ ਲੈਣਗੇ, ਐਂਟੀਬਾਇਟਿਕ ਤਾਂ ਦੁਨੀਆ ਬਚਾਈ ਨਹੀਂ, ਬਿਮਾਰੀਆਂ ਉਲਟਾ ਵੱਧ ਗਈਆਂ, ਜਿਵੇਂ ਜਿਵੇਂ ਮੈਡੀਕਲ ਸਾਇੰਸ ਨੇ ਤਰੱਕੀ ਸੋ ਕਾਲ ਤਰੱਕੀ ਕੀਤੀ, ਬਿਮਾਰੀਆਂ ਹੋਰ ਬਿਮਾਰੀਆਂ ਆ ਜਾਂਦੀਆਂ। ਹੁਣ ਆ ਕੇ ਇਹ ਪ੍ਰੂਵ ਹੋ ਗਿਆ ਕਿ ਐਂਟੀ
ਵਾਇਰਸ ਦਾ ਵੈਕਸੀਨ ਲੈ ਕੇ ਆਓ, ਤਾਂ ਉਹ ਜਿਹੜਾ ਜਿਹੜਾ ਮਾਡਲ ਸੀ ਇਹਨਾਂ ਦਾ ਹੈਲਥ ਦਾ ਜਿਹੜਾ ਕਿ ਫਲੋਪ ਹੋ ਰਿਹਾ, ਫੇਲ ਹੋ ਰਿਹਾ, ਜਿਹਦੇ ਅੰਦਰ ਇਹਨਾਂ ਕੋਲ ਕਿਸੇ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ, ਲੈ ਕੇ ਇਨਫੈਕਸ਼ਨਾਂ ਤੋਂ ਲੈ ਕੇ ਸ਼ੂਗਰ ਲਾ ਲਓ, ਕੋਲੈਸਟ੍ਰੋਲ ਲਾ ਲਓ, ਹਾਰਟ ਅਟੈਕ ਲਾ ਲਓ, ਕੋਈ ਸਭ ਦਾ ਕਹਿੰਦੇ ਵੀ ਮੈਨੇਜਮੈਂਟ ਕਰ ਲਓ। ਉਹਦਾ ਜਨਰਲ ਮਾਡਲ ਆ ਰਿਹਾ ਦੁਨੀਆ ਦੇ ਅੰਦਰ ਜਿਹੜਾ ਹੋਲਿਸਟਿਕ ਹੈਲਥ ਦਾ, ਉਹ ਕਹਿੰਦਾ ਵੀ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਜੇ ਲਾਈਫ ਸਟਾਈਲ ਬਦਲੋ, ਖਾਣਾ ਪੀਣਾ ਬਦਲੋ, ਠੀਕ ਹੋ ਜਾਂਦੀਆਂ ਨੇ। ਤਾਂ ਉਹ ਕੀ ਹੈ, ਇਹ ਲੜਾਈ ਦੇ ਅੰਦਰ ਕਾਰਪੋਰੇਸ਼ਨ ਇੱਕ ਮਾਡਲ ਲੈ ਕੇ ਆ ਰਹੀਆਂ ਨੇ, ਫਾਰਮਾ ਕੰਪਨੀਆਂ ਕਿ ਦਵਾਈਆਂ ਖਾਓ, ਟੀਕੇ ਲਵਾਓ, ਤੇ ਇੱਦਾਂ ਸਿਹਤਮੰਦ ਰਹਿ ਸਕਦੇ ਹੋ, ਵੈਸੇ ਤੁਸੀਂ ਵੈਸੇ ਨਹੀਂ ਤਾਂ ਬਿਮਾਰ ਹੋਣਾ ਹੀ ਹੋਣਾ ਹੈ। ਦੂਜਾ ਮਾਡਲ ਹੋਲਿਸਟਿਕ ਹੈਲਥ ਕੇਅਰ ਆ ਰਿਹਾ, ਕਿਸੇ ਬਿਮਾਰ ਨਹੀਂ ਹੋਇਆ, ਕਿਸੇ ਬਿਮਾਰ ਨਹੀਂ ਹੁੰਦਾ, ਭੋਜਨ ਦੇ ਦਿਓ, ਹਵਾ ਪਾਣੀ ਸੁਵਿਧਾ ਦੇ ਦਿਓ, ਤੇ ਲਾਈਫ ਸਟਾਈਲ ਹੈਲਦੀ ਕਰ ਦਿਓ, ਤਾਂ ਬੰਦਾ ਬਿਮਾਰ ਹੁੰਦਾ ਹੀ ਨਹੀਂ ਹੈ। ਜਿਹੜਾ ਮਨੁੱਖ ਬਣਿਆ ਕੁਦਰਤ ਨੇ ਸਵਾ ਸੌ ਸਾਲ ਨਹੀਂ ਬਣਾਇਆ, ਤੇ ਸਵਾ ਆਪਣੇ ਆਪ ਨੂੰ ਰਿਪੇਅਰ ਕਰਨ ਦੀ, ਇਹ ਪੂਰੇ ਮਾਡਲ ਦੇ ਅੰਦਰ ਕਾਰਪੋਰੇਸ਼ਨ ਜਿਹੜੀਆਂ ਨੇ, ਫਾਰਮਾ ਕੰਪਨੀਆਂ ਨੇ ਕਰਲ ਮਾਡਲ ਲੈ ਕੇ ਆ ਰਹੀਆਂ, ਜਿਹਦੇ ਪੂਰੀ ਸਿਹਤ ਦੀ ਪੂਰੀ ਮਨੁੱਖਤਾ ਉਹਨਾਂ ਦੇ ਉਹਨਾਂ ਦੀ, ਔਰ ਜੋ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਕਮਾਉਣ, ਅਲਟੀਮੇਟਲੀ ਉਹ ਮੋੜ ਦੇਣ ਟੀਕਿਆਂ ਦੀ ਸ਼ਕਲ 'ਚ, ਦਵਾਈਆਂ ਦੀ ਸ਼ਕਲ 'ਚ, ਅਲਟੀਮੇਟਲੀ ਮਰਨ ਤੋਂ ਪਹਿਲਾਂ ICU 'ਚ ਜਾ ਕੇ ਮਰਨ, ਤੇ ਉੱਥੇ ਜਾ ਕੇ ਜੋ ਸਾਰੀ ਜ਼ਿੰਦਗੀ ਕਮਾਇਆ ਉੱਥੇ ਉੱਥੇ ਉਹ ਤੁਹਾਨੂੰ ਲੁਟਾ ਕੇ ਆ ਗਿਆ। ਇੱਕ ਮਾਡਲ ਤੁਸੀਂ ਕੰਪਨੀਆਂ ਕਹਿੰਦੀਆਂ ਸਾਡਾ ਮਾਡਲ ਆ, ਇੱਧਰ ਆਓ, ਉਹਦੇ ਜਿਹੜੇ ਪੈਰਲਲ ਸੈਂਟਿਸਟ ਨੇ ਉਹ ਕਹਿੰਦੇ ਕੋਈ ਕੰਪਨੀ ਕੋਲ ਜਾਣ ਦੀ ਲੋੜ ਨਹੀਂ ਹੈ, ਕੋਈ ਕੰਪਨੀ ਉਹਨੂੰ ਬਚਾ ਨਹੀਂ ਸਕਦੀ, ਨਾ ਕੰਪਨੀਆਂ ਦਾ ਮਾਡਲ ਬਚਾ ਸਕਦਾ, ਤੁਸੀਂ ਆਪਣਾ ਖਾਣਾ ਪੀਣਾ, ਰਹਿਣਾ ਸਹਿਣਾ ਤੰਦਰੁਸਤ ਕਰੋ, ਸਿਹਤਮੰਦ ਕਰੋ, ਤੇ ਤੁਹਾਨੂੰ ਕੋਈ ਬਿਮਾਰੀ ਲੱਗੇਗੀ। ਉਹ ਇਹ ਦੋ ਦੋ ਮਾਡਲਾਂ ਦੀ ਲੜਾਈ ਵੀ ਹੈ, ਦੋ ਮਾਡਲ ਦੀ ਲੜਾਈ, ਇੱਕ ਲੁਟਕ ਸੁੱਟ ਦੀ ਲੜਾਈ, ਉਹਦੇ ਅੰਦਰ ਉਹ ਜ਼ਹਿਰ ਜ਼ਹਿਰੀਲੀਆਂ ਸਾਈਡ ਇਫੈਕਟ ਵਾਲੀਆਂ ਦਵਾਈਆਂ ਖਾਣ ਦੀ ਲੜਾਈ ਹੈ, ਦੂਜੇ ਪਾਸੇ ਆਪਣਾ ਲਾਈਫ ਸਟਾਈਲ ਵਧੀਆ ਕਰਨ ਦੀ ਲੜਾਈ। ਇਹ ਦੋ ਮਾਡਲ ਪੈਰਲਲ ਡਿਵੈਲਪ ਹੋ ਰਹੇ ਹੈ, ਤੇ ਮਨੁੱਖਤਾ ਨੂੰ ਮਾਡਲ ਜਿਹੜਾ ਅਡੋਪਟ ਕਰਨਾ ਚਾਹੀਦਾ, ਉਹਨੂੰ ਜਿਹਨੂੰ ਕਹਿੰਦੇ ਹੋਲਿਸਟਿਕ ਹੈਲਥ ਕੇਅਰ, ਹੋਲਿਸਟਿਕ ਹੈਲਥ ਕੇਅਰ, ਹੋਲਿਸਟਿਕ ਹੈਲਥ ਕੇਅਰ 'ਚ ਦਵਾਈਆਂ ਦਾ ਕੋਈ ਖਾਸ ਰੋਲ ਨਹੀਂ ਹੈ, ਦਵਾਈਆਂ ਸਿਰਫ ਐਮਰਜੈਂਸੀ 'ਚ ਕਿਤੇ ਕਿਤੇ 5-10% ਦੀ ਲੋੜ ਪੈਂਦੀ ਹੈ, 90% ਤੁਸੀਂ ਕਾਹਦੇ ਸਿਰ 'ਤੇ ਹੈਲਥਫੁੱਲ ਰਹਿਣਾ, ਸਿਹਤਮੰਦ ਰਹਿਣਾ, ਆਪਣੇ ਖਾਣ ਪੀਣ 'ਤੇ, ਹਵਾ 'ਤੇ, ਪਾਣੀ 'ਤੇ, ਆਪਣੇ ਵਰਜਿਸ਼ ਵਰਜਿਸ਼ ਕਰਨ 'ਤੇ, ਜਾਂ ਕੰਮ ਕਰਨ 'ਤੇ, ਜਾਂ ਜਾਂ ਜਿਹੜੇ ਹੈਲਦੀ ਤਰੀਕੇ ਹੈ। ਇਸ ਕਰਕੇ ਇਹ ਦੋ ਮਾਡਲਾਂ ਦੀ ਲੜਾਈ ਵੀ ਹੈਗੀ ਹੈ। ਜੀ ਡਾਕਟਰ ਸਾਹਿਬ, ਆਖਿਰ ਵਿੱਚ ਦਰਸ਼ਕਾਂ ਨੂੰ ਕੋਈ ਖਾਸ ਗੱਲ ਕਹਿਣਾ ਚਾਹੁੰਦੇ ਹੋ? ਉਹਦੇ 'ਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਇਹਨਾਂ ਦਾ ਆਰਥਿਕ ਮਾਡਲ ਵੀ ਲੈ ਕੇ ਆਉਣਾ ਚਾਹੁੰਦੇ ਨਾ, ਉਹਦਾ ਵੀ ਆਪਾਂ ਨੂੰ ਜਵਾਬ ਦੇਣਾ ਚਾਹੀਦਾ, ਤੇ ਉਹ ਜਵਾਬ ਇਹਨਾਂ ਨੂੰ ਦੇਣਾ ਚਾਹੀਦਾ ਵੀ ਅਸੀਂ ਸਾਡੀ ਆਰਥਿਕਤਾ ਮਨੁੱਖ ਪੱਖੀ, ਕਿਸਾਨ ਪੱਖੀ ਤੇ ਛੋਟੇ ਬਿਜ਼ਨਸਮੈਨ ਪੱਖੀ ਹੋਣੀ ਚਾਹੀਦੀ ਹੈ, ਕਾਰਪੋਰੇਟ ਪੱਖੀ ਨਹੀਂ ਹੋਣੀ ਚਾਹੀਦੀ। ਸੋ ਸਾਨੂੰ ਜਿਵੇਂ ਗਾਂਧੀ ਨੇ ਵਿਦੇਸ਼ੀ ਚੀਜ਼ਾਂ ਦਾ ਬਾਈਕਾਟ ਕੀਤਾ ਸੀਗਾ, ਸਾਨੂੰ ਇਹਨਾਂ ਜਿਹੜੀਆਂ ਦਿਓ ਕਦ ਕੰਪਨੀਆਂ ਨੇ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ, ਤਾਂ ਅਸੀਂ ਕਹਾਂਗੇ ਅਸੀਂ ਕਿਸਾਨ ਤੋਂ ਸਿੱਧਾ ਖਰੀਦਾਂਗੇ, ਜਾਂ ਅਸੀਂ ਉਸ ਬੰਦੇ ਤੋਂ ਖਰੀਦਾਂਗੇ ਜਿਹੜਾ ਰੇਹੜੀ ਵਾਲਾ, ਫੜੀ ਵਾਲਾ, ਛੋਟਾ ਬਿਜ਼ਨਸਮੈਨ ਜਿਹੜਾ ਕਿਸਾਨ ਤੋਂ ਖਰੀਦ ਰਿਹਾ, ਅਸੀਂ ਉਹ ਚੀਜ਼ ਖਰੀਦਾਂਗੇ ਜਿਹੜੀ ਇੰਡਸਟਰੀ ਦੇ ਥਰੂ ਨਹੀਂ ਆ ਰਹੀ, ਅਸੀਂ ਪ੍ਰੋਸੈਸਡ ਫੂਡ ਨਹੀਂ ਖਾਣਾ, ਅਸੀਂ ਇੰਡਸਟਰੀਅਲ ਫੂਡ ਨਹੀਂ ਖਾਣਾ, ਅਸੀਂ ਖੇਤਾਂ 'ਚੋਂ ਆਇਆ ਹੋਇਆ, ਕੁਦਰਤ 'ਚੋਂ ਆਇਆ ਹੋਇਆ ਨੈਚੁਰਲ ਫੂਡ ਖਾਣਾ। ਤਾਂ ਕਿਤੇ ਨਾ ਕਿਤੇ ਸਾਨੂੰ ਇਹ ਜਵਾਬ ਦੇਣਾ ਚਾਹੀਦਾ ਕਿ ਸਾਡੀ ਸ਼ੋਪਿੰਗ ਜਿਹੜੀ ਹੈ ਉਹ ਛੋਟੇ ਛੋਟੇ ਦੁਕਾਨਦਾਰ ਤੋਂ ਹੋਵੇ, ਰੇਹੜੀ ਵਾਲੇ ਤੋਂ, ਫੜੀ ਵਾਲੇ ਤੋਂ ਹੋਵੇ, ਉਹ ਮਨੁੱਖਤਾ ਪੱਖੀ ਹੈ, ਕਿਸਾਨ ਪੱਖੀ ਹੈ, ਕੁਦਰਤ ਪੱਖੀ ਹੈ। ਜਿਹੜਾ ਇਹਨਾਂ ਦਾ ਮਾਡਲ ਹੈ ਉਹ ਮਨੁੱਖਤਾ ਪੱਖੀ ਵੀ ਨਹੀਂ ਹੈ, ਉਹ ਕਿਸਾਨ ਦਾ ਵੀ ਵਿਰੋਧੀ, ਕੁਦਰਤ ਦਾ ਵੀ ਵਿਰੋਧੀ ਹੈ, ਕਿਉਂਕਿ ਉਹਦੇ ਅੰਦਰ ਸਾਰੀਆਂ ਨੈਚੁਰਲ ਰਿਸੋਰਸਿਸ ਡਿਸਟਰੋਏ ਹੁੰਦੀਆਂ ਨੇ। ਮੈਂ ਸਮਝਦਾ ਇਕਨੋਮਿਕ ਮਾਡਲ ਦਾ ਵੀ ਸਾਨੂੰ ਆਰਗੇਨਾਈਜ਼ਡ ਹੋ ਕੇ ਜਵਾਬ ਦੇਣਾ ਚਾਹੀਦਾ। ਜੀ ਡਾਕਟਰ ਸਾਹਿਬ, ਤੁਸੀਂ ਸਾਡੇ ਲਈ ਸਮਾਂ ਕੱਢਿਆ ਜੀ, ਤੇ ਭਵਿੱਖ ਵਿੱਚ ਵੀ ਤੁਹਾਡੇ ਨਾਲ ਇਹੋ ਜਿਹੇ ਮੁੱਦਿਆਂ 'ਤੇ ਵਿਚਾਰ ਚਰਚਾ ਕਰਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।